जी सारे दोस्तों नूं जी आयां नूं ललितपुर यंग हिस्टोरियन क्लब दे अज दे इस प्रोग्राम दे विच जिहड़े दोस्त सानूं वेख रहे ने मैं उन्हां नूं रिक्वेस्ट करांगा बेनती करांगा दरखास्त करांगा कि इस वीडियो नूं इस प्रोग्राम नूं शेयर कर देन बाकी दोस्तों तक पैगाम पहुँचा देन कि प्रोग्राम शुरू हो गया तो सब लोग आ जाण ते असीं फिर अज तक प्रोग्राम जिहड़ा शुरू कर सकीए। मैं दोस्तों के नाल गल करता जावां जिहड़े साडे नाल नवे अज रले ने वेखण वास्ते जिहड़े साडे यंग हिस्टोरियनस अज आए ने कि ललितपुर यंग हिस्टोरियन क्लब की एक हिस्टरी लैक्चर सीरीज और बुक ऑफ द वीक तो हट के जिहड़ा एक बहुत ही खूबसूरत असीं समझने के बहुत अहम प्रोग्राम है वह सिटी एज इट वॉज शहरां की तारीख नूं लैके इकट्ठा करन दा एक आर असीं कर रहे हैं और वह शहर जिन्हां दा पंजाब की तारीख दे विच बहुत वड्डा हिस्सा है असी उन्हां शहरां नूं लैके कर रहे हो। शहर ने कस्बे ने पिंड ने और बहुत सारिया थावां ने ऐसियां जिन्हां दा पंजाब दी तारीख दे विच एक बहुत अहम किरदार है, एक बड़ा अहम उन्हां दा समझ लो कि एक बड़ा इंपोर्टेंट रोल है इस पंजाब दी तारीख दे विच। उन्हां नूं पढ़े हो बिना पंजाब दी तारीख नूं पढ़ना मेरा ख्याल है कि मुश्किल है। सो इसे तरह ही असी इस प्रोग्राम दे राहीं लोगां नूं पंजाब दे वख वख जिहड़े हिस्से ने वह विखा रहे हैं। ये नाल दी नाल दोस्तों भी दस जाइए कि सिटी एज इट वॉज एक ऐसा प्रोग्राम है जिदे राही असी चढ़ते तो लेंदे पंजाब के लोगों नूं एक दूजे के शहर विखाने जिथों एक दूजे तो विछड़े सन वो एक दूसरे के शहर वेख सकते हैं और इस तरह ही जिहड़ा चढ़दा लहिंदा तो इस तों बाद जिहड़ा असी जिहनूं असी तीजा पंजाब कहिंदे बाहर जिहड़े वसदे साडे पंजाबी भरा ने कन्ना भरा वह भी इस तरह दोवां पासे दे पंजाब दे इन्हां खूबसूरत शहरां नूं वेख सकते उन्हां दी तारीख नूं वेख सकते हैं। तो असी तारीख के तालेब इलम के तौर पर समझने कि किसी भी शहर की तारीख में किसी हिस्टोरीयन के राही अपने जिहड़े नाल दे तालेब इलम ने या साडे नाल जुड़े हुए सीनियर लोग ने उन्होंने सामने रखिए। सो अज का जिहड़ा शहर है बहुत खूबसूरत शहर और उहदा नाम ही उन्ना ही खूबसूरत अज का शहर खुशाब। खुशाब के हवाले नाल अज असी साडे बहुत ही सीनियर दोस्त उन्हां दा तुसी अगर खुशाब के हवाले नाल गल करो तो बहुत ज्यादा कम है। अज साडे नाल साडे बहुत ही प्यारे दोस्त इम्तियाज हुसैन इम्तियाज साहब अज मौजूद ने। मैं दोस्तों का तारफ करवांदा जावां इम्तियाज हुसैन इम्तियाज साहब ने जिहड़ा मास्टर से पंजाबी विच भी किया इस तों बाद खुद ट्रांसलेटर ने शायर बहुत खूबसूरत ने और हिस्टोरीयन जिहड़े ने उह भी बा कमाल ने। उन्हां दी जिहड़ी किताब है हिस्ट्री ऑफ डिस्ट्रिक्ट खुशाब तारीख जिला खुशाब जिहड़ी किताब है वह पंजाबी अदबी बोर्ड ने छापी साडे बहुत जिला एक वड्डा अदारा जिहनूं असीं समझने बड़ा मानयोग पंजाबी अदबी बोर्ड है उन्होंने इन्हां दी किताब नूं छापिया और इस तों वक्ख इह जिले ने मुख्तलिफ जिले साडे न्यूज़ चैनल्स के उपर प्रोग्राम चलने ने उन्हां दे विच खास करके खबरनाक दे विच अगर गल करिए आफताब इकबाल साहब ने इब्ने बतूता दे नाम तो एक विच सैगमेंट शुरू किया जिदे राही वह शहरां की तारीख जिले ने ना वो दसते हैं तो वह जिला शहरां की तारीख नूं इकट्ठिया करन दा जिला काम है वह जनाब इम्तियाज हुसैन इम्तियाज साहब करते हैं और मैं हुण उन्हां नूं रिक्वेस्ट करांगा कि वह साडे नाल आण ते अज दी जिहड़ी गल्लबात है उहनूं असीं सांझा करिए। जी इम्तियाज हुसैन इम्तियाज साहब जी आयां नूं ललितपुर यंग हिस्टोरियन क्लब दे अज दे इस प्रोग्राम विच सर। जी जी अस्सलाम वालेकुम मेरे वालों भी सारे परौणियां नूं दोस्तां नूं बेलियां नूं मित्रां नूं आर दे पार दे सारे दुनिया च रहण वाले पंजाबियों नूं मैं दिलों जी आया आखना वा कि बड़ी मुहब्बत नाल उन्होंने मतलब एक प्रोग्राम विच तुसी तुहाडा भी बहुत शुक्रिया तुसी इस काबिल समझा सद्दा दिता ते मैं अपने वीरां नाल मैं हाजिर हाँ। सर बहुत मेहरबानी तुहाडा बहुत खूबसूरत काम है असीं तुहाडा काम वेख्या और बहुत ही आला और तुसीं इन्नी मेहनत करदे तुहाडी मेहरबानी तुसीं इन्ना टाइम कढ़िया साडे लई और असीं अज तुहाडी राही असीं जिहड़ा इन्ना शहर खुशाब दी सैर करांगे आसे पासिओं सारे अज लोग बह के असीं तुहाडी गलबात सुणांगे। हुण स्क्रीन सर तुहाडे कोल होएगी असीं तुहाडी गलबात सुणांगे उस तों बाद फिर कुछ असीं तुहाडे नाल अपनी गलबात कोई सवाल पुछणा होया तां पुछांगे। जी सर जी बिस्मिल्लाह खुशाब शहर दे बारे च ते अगर जिन्ना भी असी गल करिए जिन्ना भी बोलते जाइए ते बिल्कुल मुक्कड़ा दी गल ही नहीं कहानी नहीं। एक अखाण मेरे ज़हन च आ रहा है जी कि वसीए खुशाब तोड़े जुगी होवे वसीए खुशाब तोड़े जुगी होवे खावीए कणक तोड़े भुगी होवे मतलब किसे सूरत दे विच भी किसे हिसाब नाल भी जेड़ा बंदा
ਖੁਸ਼ਾਬ ਦਾ ਹੈ ਨਾ, ਖੁਸ਼ਾਬ ਨੂੰ ਭੁੱਲ ਨਹੀਂ ਸਕਦਾ ਬਿਲਕੁਲ। ਤੇ ਖੁਸ਼ਾਬ ਦਾ ਨਾਂ ਜਿਹੜਾ ਬਿਲਕੁਲ ਇਹ ਖੁਸ਼ ਦਿਲ ਸ਼ਹਿਰ, ਮਤਲਬ ਬਾਦਸ਼ਾਹਾਂ ਦੀ ਨਗਰੀ ਨੂੰ ਆਖਿਆ ਗਿਆ ਹੈ, ਅੱਲਾ ਵਾਲਿਆਂ ਦੀ ਨਗਰੀ ਆਖਿਆ ਗਿਆ, ਹਮਲਾਵਰਾਂ ਦੀ ਨਗਰੀ ਆਖਿਆ ਗਿਆ। ਇਹ ਸ਼ਹਿਰ ਸ਼ਹਿਰ ਜਿਹੜਾ ਹੈ ਨਾ ਜੀ, ਕੋਈ 7 ਵਾਰੀ ਉਜੜਿਆ ਤੇ 7 ਵਾਰੀ ਵਸਿਆ। ਇਹਦੇ ਉਜੜਨ ਦਾ ਇਹ ਕਾਰਨ ਹੈ ਕਿ ਬੈਰੂਨੀ ਹਮਲਾਵਰਾਂ ਦੀ ਜ਼ਾਦੇ 'ਚ ਰਿਹਾ ਹਮੇਸ਼ਾ, ਸ਼ੁਰੂ ਤੋਂ ਜਦੋਂ ਦਾ ਇਹਦਾ ਮੁੱਢ ਲੱਗਾ, ਤੇ ਇਹ ਹਮਲਾਵਰਾਂ ਦੀ ਜ਼ਾਦੇ 'ਚ ਹੀ ਰਿਹਾ, ਵਸਦਾ ਰਿਹਾ, ਉਜੜਦਾ ਰਿਹਾ। ਉਸ ਤੋਂ ਬਾਅਦ ਇਹ ਇੱਕ ਬਿਲਕੁਲ ਦਰਿਆ ਜੇਹਲਮ ਦੇ ਸੱਜੇ ਕੰਢੇ ਤੇ ਇਹ ਮੌਜੂਦ ਹੈ। ਦਰਿਆ ਦੀ ਜਿਹੜੀ ਇਹ ਢਾਹ ਲੱਗੀ, ਸੈਲਾਬ ਆਏ, ਉਹਦੀ ਵਜ੍ਹਾ ਨਾਲ ਵੀ ਇਸ ਇਹਦੀ ਆਬਾਦੀ ਨੂੰ, ਇਹਦੀ ਪੁਰਾਣੀ ਆਬਾਦੀ ਨੂੰ ਬੜਾ ਨੁਕਸਾਨ ਪਹੁੰਚਿਆ। ਤੇ ਹੁਣ ਮੈਂ ਥੋੜ੍ਹਾ ਜਿਹਾ ਦੱਸ ਦੇਵਾਂ ਵੀ ਖੁਸ਼ਾਬ ਦਾ ਜਿਹੜਾ ਹੈ ਨਾ ਜੀ ਨਾਂ, ਮਤਲਬ ਉਹ ਕਿਸ ਤਰ੍ਹਾਂ ਰੱਖਿਆ ਗਿਆ। ਇਸ ਨਾਂ ਦੇ ਵਿੱਚ ਵੀ ਇਹ ਬੜੀ ਯਾਨੀ ਕਿ ਇਖਤਲਾਫ ਹੈ। ਖੁਸ਼ਾਬ ਜਿਹੜਾ ਹੈ ਬਜ਼ਾਹਿਰ ਜਿਹੜਾ ਹੈ ਜੀ ਫਾਰਸੀ ਅਲਫਾਜ਼ ਜਿਹੜੇ ਨੇ ਦੋ, ਖੁਸ਼ ਔਰ ਆਬ, ਇਹਨਾਂ ਦਾ ਇੱਕ ਮੁਰੱਕਬ ਹੈ, ਮਿਲ ਕੇ ਬਣਦਾ ਹੈ ਖੁਸ਼ਾਬ। ਫਸੀਲਬੰਦ ਸ਼ਹਿਰ ਮਤਲਬ ਹੈ ਇਹਦਾ, ਮੁਗਲਾਂ ਦੇ ਦੌਰ ਵਿੱਚ ਇਹਦੇ ਅੰਦਰ 11 ਦਰਵਾਜ਼ੇ ਸਨ। ਫਿਰ ਇਹਦਾ ਜ਼ਿਕਰ ਥੋੜ੍ਹਾ ਥੋੜ੍ਹੀ ਦੇਰ ਬਾਅਦ ਵਿੱਚ ਕਰਾਂਗੇ, ਪਹਿਲੇ ਮੈਂ ਦੱਸ ਦੇਵਾਂ ਵੀ ਇਹਦਾ ਜਿਹੜਾ ਹੈ ਨਾ ਜੀ ਆਸੇ ਪਾਸੇ ਆਲ ਦੁਆਲ ਕਿਹੜੇ ਜ਼ਿਲ੍ਹੇ ਹੈ ਨੇ ਜਾਂ ਕਿਹੜੇ ਇਲਾਕੇ ਨੇ, ਤਾਂ ਕਿ ਲੋਕਾਂ ਨੂੰ ਪਤਾ ਚੱਲਦਾ ਹੈ ਦਿੱਖਦਾ। ਇਹਦੇ ਆਲ ਦੁਆਲ ਜਿਹੜੇ ਨੇ, ਸਾਡੇ ਕੋਲ ਹੈ ਮੀਆਂਵਾਲੀ, ਬੱਖਰ, ਜੰਗ, ਸਰਗੋਧਾ ਤੇ ਚਕਵਾਲ, ਜੇਹਲਮ, ਇਹਦੇ ਆਲ ਦੁਆਲ ਦੇ ਜਿਹੜੇ ਹੈ ਨੇ ਸਾਰੇ ਜ਼ਿਲ੍ਹੇ ਮੌਜੂਦ ਨੇ। ਇਹਦੀ ਜਿਹੜੀ ਹੈ ਤਾਰੀਖ, ਅਗਰ ਅਸੀਂ ਕਈ ਦੌਰ ਅਦਵਾਰ ਦੇ ਵਿੱਚ ਅਸੀਂ ਜਾਂ ਮਰਹਲਿਆਂ ਦੇ ਵਿੱਚ ਅਸੀਂ ਨੂੰ ਤਕਸੀਮ ਕਰ ਸਕਦੇ ਹਾਂ, ਪੱਥਰ ਦੌਰ ਤੋਂ ਇਹਦੀ ਤਾਰੀਖ ਸ਼ੁਰੂ ਹੋ ਜਾਂਦੀ ਹੈ। ਇਸ ਤੋਂ ਇਲਾਵਾ ਜਿਹੜਾ ਨਾ ਜੀ ਇਹਦੇ ਅਗਰ ਜੁਗਰਾਫੀਆਈ ਲਿਹਾਜ਼ ਨਾਲ ਇਹਨੂੰ ਅਗਰ ਤਕਸੀਮ ਕੀਤਾ ਜਾਏ ਤੇ ਫਿਰ ਇਹਦੇ 4 ਹਿੱਸੇ ਬਣਦੇ ਨੇ। ਪਹਿਲਾ ਹਿੱਸਾ ਜਿਹੜਾ ਸ਼ੁਮਾਲੀ ਇਲਾਕੇ ਨੇ, ਵਾਦੀ ਸੂਨ ਸਕੇਸਰ, ਇਹ ਉਹ ਪਹਾੜੀ ਸਿਲਸਿਲਾ ਜਿਹੜਾ ਮਰੀ ਤੋਂ ਸ਼ੁਰੂ ਹੋ ਕੇ ਇੱਥੇ ਜਾ ਕੇ ਅੱਗੇ ਖਤਮ ਹੋ ਜਾਂਦਾ ਹੈ, ਤੇ ਇਹ 5,000 ਫੁੱਟ ਬੁਲੰਦ ਹੈ ਇਹ ਵਾਦੀ ਸੂਨ ਸਕੇਸਰ। ਵਾਦੀ ਸੂਨ ਸਕੇਸਰ ਨੂੰ ਛੋਟਾ ਮਰੀ ਵੀ ਕਿਹਾ ਜਾਂਦਾ ਹੈ। ਬ੍ਰਿਟਿਸ਼ ਦੌਰ ਦੇ ਵਿੱਚ ਇਹ ਅੰਗਰੇਜ਼ਾਂ ਦਾ ਜਿਹੜਾ ਹੈ ਸੀ ਡਿਪਟੀ ਕਮਿਸ਼ਨਰ, ਉਹਦਾ ਇੱਥੇ ਦਫ਼ਤਰ, ਗਰਮੀਆਂ ਦਾ ਦਫ਼ਤਰ ਇੱਥੇ ਲੱਗਦਾ ਹੁੰਦਾ ਸੀ। ਸੂਨ ਸਕੇਸਰ ਦੇ ਵਿੱਚ ਜਿਹੜੀ ਹੈ ਬਹੁਤ ਸਾਰੀ ਆਬਾਦੀ ਸੀ ਮਿਲੀ ਜੁਲੀ, ਵੰਡ ਤੋਂ ਪਹਿਲਾਂ ਦੀ, ਸਿੱਖ, ਹਿੰਦੂ, ਮੁਸਲਮਾਨ ਇਹ ਆਪਸ ਵਿੱਚ ਮਿਲ ਜੁਲ ਕੇ ਰਹਿੰਦੇ ਸਨ। ਇੱਥੇ ਮਤਲਬ ਉਚਾਈ ਹੋਣ ਕਾਰਨ ਬਰਫ਼ਬਾਰੀ ਵੀ ਹੁੰਦੀ ਹੈ, ਕੁਛ 2 ਦਿਨ ਪਹਿਲੇ ਵੀ ਬਰਫ਼ਬਾਰੀ ਹੋਈ ਠੀਕ ਠਾਕ। ਤੇ ਇਹ ਜਿਹੜਾ ਹੈ ਜੀ ਪਹਾੜੀ ਇਲਾਕਾ ਹੈ ਬਿਲਕੁਲ, ਇਹ ਕੋਹਿਸਤਾਨੇ ਨਮਕ ਹੈ, ਲੂਣ ਦੀਆਂ ਪਹਾੜੀਆਂ ਜੀ, ਸਾਲਟ ਰੇਂਜ। ਇਹ ਸਾਲਟ ਰੇਂਜ ਦਾ ਜਿਹੜਾ ਇਹ ਬਿਲਕੁਲ ਵਿਚੋਲਾ ਵਿਚਕਾਰਲਾ ਹਿੱਸਾ ਹੈ ਨਾ, ਸੈਂਟਰਲ ਸਾਲਟ ਰੇਂਜ, ਇਹ ਇਹਦੇ ਵਿੱਚ ਆਉਂਦਾ ਖੁਸ਼ਾਬ ਦੇ ਵਿੱਚ। ਤੋ ਉਸ ਤੋਂ ਅੱਗੇ ਥਲਵਾਂ ਦੂਸਰਾ ਜਿਹੜਾ ਇਹਦਾ ਹੈ ਜੁਗਰਾਫੀਆਈ ਲਿਹਾਜ਼ ਨਾਲ ਮੋਹਾੜ, ਇਹ ਦਾਮਨ ਮੋਹਾੜ ਇਹ ਲੂਣ ਦੀਆਂ ਪਹਾੜੀਆਂ ਦੇ ਪੈਰਾਂ ਦੇ ਵਿੱਚ ਯਾਨੀ ਕਿ ਅੰਡਰ ਦ ਫੀਟ ਆਫ ਸਾਲਟ ਰੇਂਜ, ਇਹ ਸਾਰਾ ਉਹ ਇਲਾਕਾ ਹੈ। ਇਹ ਕਮਾਨ ਦੀ ਸ਼ਕਲ ਬਣਦੀ ਹੈ, ਮਤਲਬ ਮਸ਼ਰਕ ਤੋਂ ਲੈ ਕੇ ਮਗਰਬ ਤੱਕ ਇੱਕ ਕਮਾਨੀ ਦੀ ਸ਼ਕਲ ਦੇ ਵਿੱਚ ਪਹਾੜ ਜਿਹੜੇ ਨਾ ਉਹ ਫਿਰ ਜਾਂਦੇ ਨੇ, ਬਿਲਕੁਲ ਚੰਦ ਦੀ ਸ਼ਕਲ ਬਣਾ ਦਿੰਦੇ ਨੇ। ਤੇ ਇਹ ਸਾਰਾ ਮਤਲਬ ਇਹ ਇਲਾਕਾ ਜਿਹੜਾ ਹੈ ਨਹਿਰੀ ਵੀ ਹੈ ਤੇ ਬਾਰਾਨੀ ਵੀ ਹੈ, ਇਹ ਬਹੁਤ ਵਸੀ ਔਰ ਰੀਜ ਇਲਾਕਾ ਹੈ। ਇੱਥੇ ਨਹਿਰਾਂ ਵੀ ਲਿਆਈਆਂ ਗਈਆਂ ਤੇ ਉਸ ਤੋਂ ਬਾਅਦ ਇਹ ਫਿਰ ਡਿਪੈਂਡ ਕਰਦੇ ਨੇ ਬਰਾਨੀ ਇਲਾਕੇ ਦੇ ਉੱਤੇ ਵੀ। ਬਾਕੀ ਜਿਹੜਾ ਤੀਸਰਾ ਇਲਾਕਾ ਹੈ ਇਹਦਾ ਉਹ ਥਲ, ਇਹ ਯਾਨੀ ਕਿ ਬਹੁਤ ਵੱਡਾ ਥਲ ਹੈ, ਸਹਰਾ ਹੈ, ਜਿਹਨੂੰ ਜੇ ਇਹ ਇਤਨਾ ਮਤਲਬ ਵਸੀ ਔਰ ਰੀਜ ਹੈ, ਇਹਦੇ ਵੀ ਮਤਲਬ ਜਿਹੜੇ ਦੇ ਮੁਸਲਸ ਬਣਦਾ ਹੈ, ਕਈ ਜ਼ਿਲ੍ਹੇ ਇਹਦੇ ਵਿੱਚ ਸ਼ਾਮਿਲ ਨੇ ਆਲ ਦੁਆਲੇ ਦੇ ਜਿਹੜੇ
बखर है, मियांवाली है, मुजफ्फरगढ़ है, जंग है, खुशाब है, सारा ये दरम्यान, यानी सिंध सागर दुआबा इनू किया जाता है। दरियाए सिंध और दरियाए जेलम के दरम्यान जड़ा ये थल सहरा है ना, वो सारा ये सिंध सागर दुआबा है। ये बड़ा खूबसूरत इलाका है, चना इतों की मशहूर पैदावार है, ये भी बरानी है, लेकिन नहरी सिस्टम या नहरी निज़ाम आने के बाद ये बहुत माशाल्लाह दा काफ़ी जरखेजी आ रही है ये। इस तो अलावा जड़ा है जी दरिया जेलम, दरिया जेलम भुलवाल जड़ा है जी तहसील उदे वालों ये आता है ये। अगे जा के 18 हज़ारी हेड रूम त्रिमू के जाके जिला जंग के जाके खत्म हो जाए। पूरा जितना जितों जितों दरियाए जेलम गुजरता है ना जी, वो उन्होंने असं कहने कद्दी का इलाका, यानी दूसरे जबान इलाकों कंधी कह लेंगे ने, या बिल्कुल वो असं कद्दी का इलाका कहते हैं। इतने का जोड़ा हूँ ये जुग्राफियाई लिहाज ना अभी थोड़े जे बाद फिर जिक्र करेंगे, पहले मैं दस देव भाई यदा सकेसर के बारे में पहले गल की है, भाई सकेसर है कि तीन अल्फाज ने, सोन सकी सर, जमाना कदीम दे विच इत्थे मतलब एक कबीला सी जड़ा साका सर, 7वीं 8वीं सदी की यह गल है बिल्कुल, ते कश्मीरी हुक्मराना दे अंडर भी रहा इलाका, अज भी इत्थे उन्हां दी बाकियात जड़ी है मौजूद ने। एक साढ़े कोल गांव है पिंड जड़ा अंब, अंब दा नाम राजा अमरीक दे ना तो ये मतलब दा नाम रखा गया। ये बड़ा कदीम है, इत्थे तीन मंदिर ने जड़े कश्मीरी तरज के मंदिर ने इत्थे, लेकिन तीसरा मंदिर जड़ा ना वो बिल्कुल गिर गया, ते दो ही मंदिर जड़े वो बाकी रह गए। इतों ऐसे बर्तन, भांडे, सिक्के, मूर्तियां ते ऐसे कतबे लब्बे ने जिन्हां दे उत्ते हैरानी वाली बड़ी गल है कि वो तहरीर और रस्मुल खत मौजूद है, जड़ा मोहनजोदड़ो दे मोहर लभण वाली मोहर या हड़प्पा तो लभण वाली मोहर के उत्ते जड़ा रस्मुल खत है, कंधा है बिल्कुल, वो पत्थर मौजूद ने, वो बर्तन मौजूद रहे, सिक्के मौजूद ने, ऐसी जड़ी वो रस्मुल खत है कदीम। ते इस तो जाहिर हो सकता बिल्कुल जाहिर है गल कि इदा जड़ा कदामत या इसकी जड़ी है एक कितना ये यानी कि पुराना इलाका हो सकता है। फिर इस तो अलावा ये नाँ की मैं पहले गल की थी बे खुशाब, जड़ा खुशाब ये सिकंदर आजम ने इत्थे एक छावनी बनाई सी, फौजी छावनी जी बनाई सी, उहदा नाम उन्हें कोसोराब रखे सी। फिर यह भी कहा जाता है कि शायद कोसोराब जड़ा वो ही यानी कि एक विगड़ी हुई शक्ल है खुशाब की। खुशाब के नाँ की जी है ना बहुत सारा ये मैं पहले दसा भी इख्तलाफ है, एक बड़ा कई जगह पर झगड़ा भी हो जाता है इस गल के पिछे ना किने रखे। कहा जाता है भी जेड़े भी हुक्मरान जितने भी हुक्मरान आए उन्होंने इतों का पानी पीता, दरिया जेलम के कंढे से मतलब मौजूद है जरा सारा इलाका, पानी पी के उन्होंने बेअख्तियार ये किया जी ई खुश आप अस्त, यानी पानी तो बहुत लाजवाब है, पानी बहुत बहुत मीठा है। अच्छा फिर ये गल जड़ी ना नत्थी कर दी गई शेर शाह सूरी के नाल, शेर शाह सूरी के नाल ये गल नत्थी कर दी गई जी, ये उन्हें पानी पीता तो खुशाब का नाम उन्हें रखा, हालांकि ऐसी गल कोई नहीं है। इस तो पहला बाबर जदों इस इलाके च आंदा है अपना, फिर वो उसका दौर खत्म होता है, तो उन्हें फिर अपनी एक किताब खुद नविश्त सवाने उमरी तुसके बाबरी, तुसके बाबरी दे विच उन्हें अपना तस्करा किया कि मैं खुशाब के इलाके विच गया या उत्थों के लोगों को मैं मिलया, तो दे मतलब बलोचा का जिक्र करता है कि इतने बलोच कौम मौजूद है बड़ी वड्डी तादाद दे विच और लीडिंग फैमिली दे विच उहदा तस्करा है, यानी हमेशा वो लोग हुकूमत विच रहे, उन्हां दी अपनी एक खुशाब रियासत सी बलोच खानदान की। उत्थे फिर
ਇਹ ਗੱਲ ਝੂਠੀ ਹੋ ਜਾਂਦੀ ਹੈ ਕਿ ਸ਼ੇਰ ਸ਼ਾਹ ਸੂਰੀ ਨੇ ਨਾਂ ਤੇ ਨਹੀਂ ਰੱਖਿਆ, ਲੇਕਿਨ ਇਹ ਨਾਂ ਤੇ ਫਿਰ ਬਹੁਤ ਪਹਿਲੇ ਸੀ, ਪਹਿਲੇ ਦਾ ਸੀ। ਮਹਿਮੂਦ ਗਜ਼ਨਵੀ ਦੇ ਨਾਲ ਇਸ ਨਾਲ ਇਹ ਇਹ ਜਿਹੜੀ ਹੈ ਨਾ ਜੀ ਰਵਾਇਤ ਜਾਂ ਇਹ ਗੱਲ, ਉਹਦੀ ਜ਼ਿਆਦਾ ਸੱਚਾਈ ਨਜ਼ਰ ਆਉਂਦੀ ਹੈ। ਫਿਰ ਅਗਰ ਥਲ ਦਾ ਜ਼ਿਕਰ ਕਰੀਏ ਤੇ ਬੜਾ ਵਸੀਓ ਰੀਤ ਥਲ, ਮੈਂ ਜਿਸ ਤਰ੍ਹਾਂ ਪਹਿਲੇ ਦੱਸ ਚੁੱਕਿਆ ਵਾਂ, ਚੰਦਰ ਗੁਪਤ ਮੌਰੀਆ, ਉਹਦੀ ਪੈਦਾਇਸ਼ ਇਹ ਥਲ ਦੇ ਇਲਾਕੇ ਦੀ ਹੈ, ਯਾਨੀ ਫਫਲੀਦਾਨ ਇੱਕ ਇਲਾਕਾ ਸੀ, ਉਹਦਾ ਵਾਲਦ ਇਸ ਪੂਰੇ ਇਲਾਕੇ ਦਾ ਹੁਕਮਰਾਨ ਰਿਹਾ, ਪਹਾੜੀ ਹਿਮਾਲਿਆ ਤੋਂ ਲੈ ਕੇ ਸੂਰ ਸਿਕੇਸਰ ਤੱਕ ਜਿਤਨੇ ਏਰੀਏ ਨੇ ਪਹਾੜੀਏ ਦੇ, ਇਹ ਚੰਦਰ ਗੁਪਤ ਮੌਰੀਆ ਦੇ ਵਾਲਦ ਦੀ ਹੁਕਮਰਾਨੀ ਦੇ ਵਿੱਚ, ਤੇ ਇਹਨਾਂ ਇਲਾਕਿਆਂ ਦੇ ਵਿੱਚ ਵੀ ਉਹ ਮੌਜੂਦ ਰਿਹਾ। ਚੰਦਰ ਗੁਪਤ ਮੌਰੀਆ ਦੀ ਪੈਦਾਇਸ਼ ਇੱਥੇ ਇੱਕ ਹੈ ਇਲਾਕਾ, ਡਾਕਟਰ ਮਾਹਰ ਅਬਦੁਲ ਹੱਕ ਨੇ ਬਿਲਕੁਲ ਲਿਖਿਆ ਆਪਣੀ ਕਿਤਾਬ ਥਲ ਦੇ ਵਿੱਚ ਕਿ ਫਫਲੀਦਾਨ ਦਾ ਇੱਕ ਇਲਾਕਾ, ਫਫਲੀਦਾਨ ਉਹੀ ਹੈ ਜਿਹੜਾ ਅੱਜ ਕੱਲ੍ਹ ਤੁਸੀਂ ਮਤਲਬ ਸੁਣਦੇ ਹੋ ਪਿਪਲਾਂ, ਉਹਦੀ ਪੈਦਾਇਸ਼ ਚੰਦਰ ਗੁਪਤ ਮੌਰੀਆ ਦੀ ਪਿਪਲਾਂ ਦੀ ਹੈ ਸਾਰੀ ਇਸ ਇਲਾਕੇ। ਤੇ ਇਸ ਤੋਂ ਇਲਾਵਾ ਤੁਸਕਰੇ ਤੁਸਕੇ ਜਹਾਂਗੀਰੀ ਦੇ ਵਿੱਚ ਵੀ ਖੁਸ਼ਾਬ ਦਾ ਅੱਛਾ ਖਾਸਾ ਤਸਕਰਾ ਮੌਜੂਦ ਹੈ। ਇਹ ਤਕਰੀਬਨ ਇਹਦਾ ਜਿਹੜਾ ਨਾ ਜੀ 4000 ਇਹ ਮੁਰੱਬਾ ਕਿਲੋਮੀਟਰ ਤੇ ਇਹਦਾ ਰਕਬਾ ਹੈ। ਹੁਣ ਹੌਲੇ ਹੌਲੇ ਮੱਠੇ ਮੱਠੇ ਦੂਸਰੇ ਇਲਾਕੇ ਦੂਸਰੇ ਜਿਹੜੇ ਦੌਰ ਨੇ ਉਹਨਾਂ ਦੀ ਕੁਝ ਗੱਲ ਕਰ ਲੈਂਦੇ ਹਾਂ ਕਿ ਮੁਗਲਾਂ ਤੋਂ ਬਾਅਦ ਜਿਵੇਂ ਅੰਗਰੇਜ਼ ਦੌਰ ਇੱਥੇ ਆਇਆ, ਸਿੱਖ ਆਏ, ਸਿੱਖਾਂ ਦੇ ਵਿੱਚ ਜਿਹੜਾ ਨਾ ਜੀ ਕਾਫੀ ਨਾਂ ਨੇ, ਹਰੀ ਸਿੰਘ ਨਲਵਾ ਦੇ ਜ਼ੇਰੇ ਅਸਰ ਵੀ ਇਹ ਇਲਾਕਾ ਰਿਹਾ। ਫਿਰ ਟਿਵਾਣਾ ਦੇ ਨਾਲ ਸਿੱਖਾਂ ਦੀਆਂ ਲੜਾਈਆਂ, ਜੰਗਾਂ, ਉਹਨਾਂ ਦਾ ਕਾਫੀ ਭਰਪੂਰ ਜ਼ਿਕਰ ਮਿਲਦਾ ਹੈ ਸਾਨੂੰ ਤਾਰੀਖ ਦੇ ਵਿੱਚ। ਟਿਵਾਣਿਆਂ ਦੀ ਇਹ ਆਪਣੀ ਇੱਕ ਰਿਆਸਤ ਸੀ, ਟਿਵਾਣਾ ਰਿਆਸਤ ਜਿਹੜੀ ਹੈ, ਮਿੱਠਾ ਟਿਵਾਣਾ ਇੱਕ ਹੈ, ਉਹ ਬਜ਼ਾਤੇ ਖੁਦ ਇੱਕ ਬੜੀ ਵੱਡੀ ਰਿਆਸਤ ਰਹੀ ਹੈ। 1580 ਦੇ ਵਿੱਚ ਇਹ ਮੀਰ ਆਲੀ ਟਿਵਾਣਾ ਨੇ ਇਹਨੇ ਇਹ ਇਹ ਆਪਣੀ ਇਹ ਰਿਆਸਤ ਜਿਹੜੀ ਨੇ ਇੱਥੇ ਕਾਇਮ ਕੀਤੀ। ਫਿਰ ਸਿੱਖ ਦੌਰ ਦੇ ਵਿੱਚ ਇਹ ਸਿੱਖ ਹਮਲਾਵਰ ਹੋਏ, ਯਾਨੀ ਇਲਾਕੇ ਦੇ ਉੱਤੇ ਕਬਜ਼ਾ ਕਰਨ ਵਾਸਤੇ, ਤੇ ਬੜੀਆਂ ਮਸ਼ਹੂਰ ਜੰਗਾਂ ਜਿਹੜੀਆਂ ਲੜੀਆਂ ਲੜਾਈਆਂ ਲੜੀਆਂ ਗਈਆਂ। ਆਖਰ ਇੱਕ ਵਕਤ ਇਹ ਆਇਆ ਕਿ ਉਹ ਸਿੱਖਾਂ ਦਾ ਗਲਬਾ ਹੋ ਗਿਆ। ਉਸ ਤੋਂ ਬਾਅਦ ਜਦੋਂ ਅੰਗਰੇਜ਼ ਆਇਆ ਇੱਥੇ, ਤੇ ਫਿਰ ਇਹ ਨਵੀਂ ਡਿਵੈਲਪਮੈਂਟ, ਨਵੇਂ ਜਿਹੜੇ ਹੈ ਸਨ ਬਿਲਕੁਲ ਤਰੱਕੀ ਦੇ ਜ਼ਾਵੀਏ ਬਿਲਕੁਲ ਉਹ ਸਾਰੇ ਸਾਹਮਣੇ ਆਉਣ ਲੱਗੇ। 1865 ਦਾ ਜਿਹੜਾ ਬੰਦੋਬਸਤ ਹੈ ਉਹਦੇ ਵਿੱਚ ਸਾਨੂੰ ਦੋ ਨਾਮ ਮਿਲਦੇ ਨੇ ਅੰਗਰੇਜ਼ਾਂ ਦੇ, ਜੈ ਵਿਲਸਨ ਔਰ ਕੈਪਟਨ ਡੇਵਿਸ। ਇਹਨਾਂ ਨੇ ਇਸ ਇਲਾਕੇ ਦੇ ਉੱਤੇ ਜਿਹੜਾ ਬੰਦੋਬਸਤ ਕੀਤਾ ਰੈਵਨਿਊ ਦੇ ਹਿਸਾਬ ਨਾਲ, ਜਾਂ ਬਿਲਕੁਲ ਨਵੇਂ ਸਿਰੋਂ ਸਾਰਾ ਇਹ ਸ਼ਹਿਰ ਬਣਾਉਣ ਦਾ ਇੱਕ ਪਲਾਨ ਬਣਾਇਆ ਵੀ ਇਹਨੂੰ ਕਿਸ ਤਰ੍ਹਾਂ ਨਵੇਂ ਸਿਰੋਂ ਉਸਾਰਿਆ ਜਾਏ। ਅੰਗਰੇਜ਼ਾਂ ਨੇ ਸ਼ਹਿਰ ਦਾ ਨਕਸ਼ਾ ਬਿਲਕੁਲ ਨਵੇਂ ਮੁੜ ਤੋਂ ਬਣਾਇਆ, ਹਾਲਾਂਕਿ ਜਿਹੜਾ ਪਹਿਲੇ ਹੈ ਸੀ ਸ਼ਹਿਰ, ਜਿਹੜਾ ਮੁਗਲ ਦੌਰ ਦੇ ਵਿੱਚ ਇਹਦੇ ਮੈਂ ਸ਼ਾਇਦ ਜ਼ਿਕਰ ਕੀਤਾ ਹੈ ਵੀ 11 ਦਰਵਾਜ਼ੇ ਸਨ, ਉਹ ਸਾਰਾ ਝੁਕਾਓ ਸੀ ਦਰਿਆ ਕਿਨਾਰੇ, ਜੇਹਲਮ ਦੇ ਕਿਨਾਰੇ ਤੇ ਚੜ੍ਹਦੇ ਪਾਸੇ। ਲੇਕਿਨ ਉਹ ਦਰਿਆ ਦੇ ਹੜ ਆਏ ਤੇ ਫਿਰ ਉਹ ਇਲਾਕਾ ਜਿਹੜਾ ਦਰਿਆ ਬੁਰਦ ਹੋਇਆ, ਕਾਫੀ ਸਾਰਾ ਸਾਡਾ ਨੁਕਸਾਨ ਹੋਇਆ, ਜਿਹੜਾ ਸਾਡਾ ਅਸਲ ਅਸਾਸਾ ਵਿਰਸਾ ਸੀ, ਸ਼ਹਿਰ ਸੀ, ਸਾਰਾ ਉਹ ਲੁੜ ਗਿਆ ਬਿਲਕੁਲ। ਇਹਨਾਂ ਨੇ ਬਾਜ਼ਾਰ ਦਾ ਜਿਹੜਾ ਪਿਛਲੇ ਪਾਸੇ ਮਸ਼ਰਕ ਵਾਲੇ ਪਾਸੋਂ ਕੱਢ ਕੇ ਬਾਜ਼ਾਰ ਲੈਂਦੇ ਵਾਲੇ ਪਾਸੇ ਦਾ ਝੁਕਾਓ ਕੀਤਾ, ਬੜੇ ਤਾਮੀਰੀ ਕੰਮ ਕਰਵਾਏ, ਦਰਵਾਜ਼ੇ 4 ਬਣਵਾਏ, ਔਰ ਇਹਦਾ ਸ਼ਹਿਰ ਦਾ ਜਿਹੜਾ ਹੈ ਸੀ ਨਹੀਂ ਜੇ ਇੱਕ ਨਕਸ਼ਾ ਸਲੀਬ ਦੇ ਉੱਤੇ ਇਹਨੂੰ ਕਾਇਮ ਕੀਤਾ ਗਿਆ, ਯਾਨੀ 4 ਦਰਵਾਜ਼ੇ ਚਾਰੇ ਪਾਸੇ ਬਿਲਕੁਲ ਸਲੀਬ ਦਾ ਨਿਸ਼ਾਨ ਜਿਹੜਾ ਉਹ ਬਿਲਕੁਲ ਵਾਜ਼ ਹੈ, ਅੱਜ ਵੀ ਬਿਲਕੁਲ ਸਿੱਧੀ ਸੜਕ ਹੈ ਔਰ ਉਹਦੇ ਬਿਲਕੁਲ ਕ੍ਰਾਸ ਕ੍ਰਿਸਚਨ ਕ੍ਰਾਸ ਦੇ ਉੱਤੇ ਉਹ ਬਣਦਾ ਹੈ। ਜਿਸ ਤਰ੍ਹਾਂ ਤੁਸੀਂ ਵੇਖਦੇ ਹੋ ਵੀ ਫੈਸਲਾਬਾਦ ਹੈ ਉਹ ਇੰਗਲੈਂਡ ਦੇ ਝੰਡੇ ਦੇ ਉੱਤੇ ਉਹ ਬਣਾਇਆ ਗਿਆ, ਇਸੇ ਤਰ੍ਹਾਂ ਖੁਸ਼ਾਬ ਜਿਹੜਾ ਸਲੀਬ ਦੇ ਨਿਸ਼ਾਨ। ਪੰਜਾਬ ਦੇ ਅੰਦਰ ਦੋ ਸ਼ਹਿਰ ਨੇ ਜਿਹੜੇ ਸਲੀਬ ਦੇ ਨਿਸ਼ਾਨ ਉੱਤੇ ਬਣਾਏ ਗਏ, ਇੱਕ ਸਾਡਾ ਖੁਸ਼ਾਬ ਹੈ, ਦੂਸਰਾ ਮਿੰਚਨਾਬਾਦ ਹੈ। ਅਗਰ ਉੱਥੇ ਉਹ ਵੀ ਤੁਸੀਂ ਵੇਖੋ ਨਾ ਬਿਲਕੁਲ ਸਲੀਬ ਦੇ ਨਿਸ਼ਾਨ ਦੇ ਉੱਤੇ ਬਣਾਏ, ਤੇ ਉਹ ਹੁਣ ਫਿਰ ਦਰਵਾਜ਼ੇ ਜਿਹੜੇ ਸਨ
फसील दरवाजे और एक डेवलपमेंट नवी सामने आई, चार दरवाजे, काबली गेट, लाहौरी गेट, जो काबली गेट लहंदे पासे, लाहौरी गेट चढ़ते पासे, फिर एक मुल्तानी गेट जनूब वाले पासे, ते जेलमी गेट जड़ा वो इधर बनाया गया शुमाल अली सिमत पे। पहले जड़ा जेलमी गेट है उसका नाम कश्मीरी गेट से, ये नाम ही चेंज कर दिता गया। यदि इस गल की अज तक समझ नहीं आई कि रिकॉर्ड दे विच बिल्कुल इहदा जेलमी गेट का नाम जड़ा है वो कश्मीरी गेट है, लेकिन जदों दरवाजा बनया या वो रिकॉर्ड दे विच कश्मीरी है, लेकिन वैसे दरवाजे उत्ते जेलमी गेट नाम। फिर हिंदुआ दे वास्ते अंग्रेज ने, कैप्टन डेविस ने एक अलहदा मॉडल टाउन बनाया जिथे किसे मतलब वो मुसलमान नू जमीन लैण की जगह लैण की इजाजत नहीं सी। वो बिल्कुल शहर के अंदर विचों बाजार के विचों जरा एक सड़क निकलती है मलकां वाली गली, बड़े लोग साढ़े जड़े पाकिस्तान बनने तो बाद इतों गए मलकां वाली गली चो, हिंदू सिख जिन्हां जिन्हां दियां सत नस्लां ने इत्थे मतलब टाइम गुजारिया। तो ऐसा वो ये बिल्कुल गढ़ है सारा। तो फिर वो ये सिर्फ यही लोग रहते सर, एक नाल बिल्कुल सिखां वाली गली है जित सारे सिख रहते सर, वो आज भी मशहूर है, लेकिन हुण उस गली का नाम बदल गया, कोटलां वाली गली है, लेकिन रिकॉर्ड दे विच सिखां वाली गली है सारी। कई कौम है सन जिहड़ी हिंदुआं दियां भुसरियां वाली गली, मैदाना वाली गली, उस तो बाद मलक तारा चंद सी इत्थों दा बड़ा मशहूर रईस तहसीलदार। फिर एक है जी वो जड़ी मदाना वाली गली है, उदे विच साढ़े खुशाब दा बड़ा वड्डा रईस गणपत राय नंदा। ये गणपत राय नंदा वो सी जिन्हें पहली बस चलाई सी पुल बनने तो बाद 1931 दे विच। उस तो अलावा इत्थे 6-7 मंदिर जड़े ने वो बड़े मशहूर, बड़ा एक वड्डा मंदिर सी लजपत राय मल्होत्रा दा, वो भी वो बिल्कुल दरिया के कंढे ते वाकई है आज भी। ते एक वड्डा गुरुद्वारा जेड़ा गुरु सिंह सभा 1931 दे विच वो बनाया गया, वो वेखण नाल तलक रखदा अज भी। उहदी जिहड़ी है ना जी इमारत बिल्कुल दसदी है कि उहदी शान शौकत उहदी मौजूद है। ते वो बाजार दे बिल्कुल बिल्कुल दरम्यान दे विच है, बाजार मैं दस में तकरीबन 1.5 किलोमीटर इहदी लंबाई है बाजार दी, और 30 फुट चौड़ा ये सड़क ये बनाई गई सी। उस अलावा इतों की अगर जबान की गल करिए, शाहपुरी लांधी पंजाबी, यानी ये तस्करा शाहपुर का आ गया। मैं दस देवा कि 1849 दे विच ये जिला जिहड़ा शाहपुर बनाया गया पंजाब का, बड़ा मशहूर तारीखी। अंग्रेज कह गया कि अगर शाहपुर ये जिला ना होंदा तो मैं पंजाब विच कभी मैं कामयाब नहीं हो सकती। वर्ल्ड वार वन के बारे च उन्हें गल की सी कि शाहपुर जिहड़ा ना अगर ये ना होंदा पंजाब विच तो मैं बिल्कुल ये जंग नहीं जीत सकता, या इतों के लोगों को मैं जिमें इस्तेमाल किया, मेरा साथ दिता जिमें वो इस्तेमाल किया, भरवा साथ दिता हर लिहाज नाल। यानी कि एक ये अलहदा तारीख है भाई, वर्ल्ड वार के हिसाब नाल, वन के हिसाब नाल। मेरा काफ़ी काम है जो मैं किया भाई, जरा साढ़े पूरे खुशाब दे जिन्होंने हिस्सा लिया जंग दे विच, या किस तरीके नाल हिस्सा लिया गया, लाम लगी है जो भी वड्डी लाम किया जाता उसमें। शाहपुर जरा 1849 के जिला बनया, फिर ये तकरीबन 1914 तक जिला रहा। ये बेरा साहिवाल ते खुशाब दियां तहसीलां सन। 1914 दे विच ये जिला जिहड़ा ना इहनूं सरगोधा वसाण वास्ते सारा इत्थों चुक के एडमिनिस्ट्रेशन जितनी इमारतां, इस सैलाब की वजह तो इन्हां नूं इत्थों तब्दील करना पिया, सरगोधे जाना पिया। फिर 1914 तो लै के 1940 तक ये लिखा जाता रहा फाइलों के उत्ते के जिला शाहपुर एट सरगोधा। आखिरकार वही होया जो होना सी, फिर वो जिला सरगोधा ही बन गया।
ਤੇ ਸ਼ਾਹਪੁਰ ਜਿਹੜਾ ਉਹ ਬਿਲਕੁਲ ਪਿੱਛੇ ਆ ਲੱਗਾ ਸੀ, ਮੂੰਹ ਦੇ ਬਾਹਰ ਆ ਕੇ ਡੱਠਾ ਜੀ। ਸ਼ਾਹਪੁਰ ਤਹਿਸੀਲ ਬਣ ਗਿਆ, ਸਰਗੋਧਾ ਦੀ ਇੱਕ ਜ਼ਿਲ੍ਹਾ, ਜ਼ਿਲ੍ਹਾ ਤੋਂ ਟੁੱਟ ਕੇ ਜਨਾਬ ਉਹ ਤਹਿਸੀਲ ਬਣ ਗਿਆ। ਫਿਰ ਸਰਗੋਧੇ ਦੀਆਂ ਇਹ ਤਹਿਸੀਲਾਂ ਖੁਸ਼ਾਬ ਤੇ ਸਰਗੋਧਾ, ਖੁਸ਼ਾਬ ਵੀ ਸਰਗੋਧਾ ਦੇ ਅੰਡਰ ਆ ਗਿਆ। ਖੁਸ਼ਾਬ ਜਿਹੜਾ ਨਾ ਫਿਰ ਉਹ ਨਵੇਕਲਾ ਜ਼ਿਲ੍ਹਾ ਬਣਿਆ 1982 ਦੇ ਵਿੱਚ, ਤੇ ਇਹ ਵੀ ਇਹਦਾ ਅੰਗਰੇਜ਼ਾਂ ਦੇ ਹਵਾਲੇ ਨਾਲ ਕਾਫੀ ਹੈ। ਅੱਛਾ, ਅਗਰ ਤਸਕਰਾ ਕਰੀਏ ਇੱਥੋਂ ਦੇ ਮਤਲਬ ਕੌਮਾਂ ਦਾ, ਜਿਵੇਂ ਦੱਸਿਆ ਵੀ ਇੱਥੇ ਛੋਟੀਆਂ ਛੋਟੀਆਂ ਜਾਂ ਜਿਹੜੀਆਂ ਮਜ਼ਬੂਤ ਰਿਆਸਤਾਂ ਰਹੀਆਂ ਨੇ, ਬਲੋਚਾਂ ਦੀ ਰਿਆਸਤ ਰਹੀ ਹੈ, ਖੁਸ਼ਾਬ ਸ਼ਹਿਰ ਦੇ ਵਿੱਚ ਹਾਕਮ ਰਹੇ ਨੇ। ਇਹ ਰਣਜੀਤ ਸਿੰਘ ਨੇ ਜਦੋਂ 1809 ਦੇ ਵਿੱਚ ਕਬਜ਼ਾ ਕੀਤਾ ਇੱਥੇ ਖੁਸ਼ਾਬ ਦੇ ਵਿੱਚ, ਹਮਲਾ ਕੀਤਾ ਜਦੋਂ, ਤੇ ਚੰਗੀ ਬੜੀ ਇੱਕ ਵੱਡੀ ਜੰਗ ਹੋਈ ਸੀ ਕਿ ਆਖਿਰਕਾਰ ਉਸ ਜੰਗ ਦੇ ਜਿਹੜਾ ਅਖੀਰ ਇਹ ਹੋਇਆ ਕਿ ਜਾਫਰ ਖਾਨ ਬਲੋਚ ਨੂੰ, ਸਰਦਾਰ ਜਾਫਰ ਖਾਨ ਬਲੋਚ ਨੂੰ ਖੁਸ਼ਾਬ ਦੀਆਂ ਕੁੰਜੀਆਂ ਜਿਹੜੀਆਂ ਰਣਜੀਤ ਸਿੰਘ ਨੂੰ ਫੜਾਣੀਆਂ ਪਈਆਂ। ਫਿਰ ਰਣਜੀਤ ਸਿੰਘ ਨੇ ਦੁਬਾਰਾ ਉਹ ਅਮਲਦਾਰੀ ਜਾਂ ਜਿਸ ਤਰ੍ਹਾਂ ਵੀ ਜਿਹੜਾ ਇਹ ਇਲਾਕਾ ਸੀ ਉਹਨਾਂ ਨੂੰ ਵਾਪਸ ਕਰ ਦਿੱਤਾ ਜਾਂ ਉਹਦੇ ਮਾਤਹਿਤ ਹੋ ਗਿਆ। ਬਲੋਚਾਂ ਦਾ ਤੇ ਇੱਥੋਂ ਦਾ ਜਿਹੜਾ ਹੈ ਨਾ ਜੀ, ਰਿੰਦ, ਲਾਸ਼ਾਰੀ, ਕੋਰਾਈ ਬਲੋਚ, ਇੱਥੇ ਕਈ ਕਬੀਲੇ ਹੈ ਨੇ, ਸਰਗਾਣੀ ਬਲੋਚ, ਦਾਥੀ ਬਲੋਚ, ਬਹੁਤ ਸਾਰੇ ਹੈ ਨੇ ਜਿਹੜੇ ਕਬੀਲੇ ਬਲੋਚਾਂ ਦੇ। ਚਾਕਰ ਆਜ਼ਮ ਰਿੰਦ ਦੀ ਔਲਾਦ ਚੋਂ ਹੈ ਸਾਰੇ। ਇਹ ਇਹਨਾਂ ਦੀ ਜਿਹੜੀ ਰਿਆਸਤ ਬਣੀ ਬਲੋਚਾਂ ਦੀ 1500 ਦੇ ਕਰੀਬ ਇੱਥੇ ਬਣਾਈ ਗਈ। ਇਹ ਜ਼ਮੀਨਾਂ ਇਹਨਾਂ ਦੀ ਆਪਣੀ ਆਜ਼ਾਦੀ ਹੈ ਸੰਸਾਰੀ। ਹੁਮਾਯੂੰ ਦੇ ਨਾਲ ਇਹ ਇਹਨਾਂ ਦੀ ਕਾਫੀ ਅਟੈਚਮੈਂਟ ਰਹੀ ਉਸ ਦੌਰ ਦੇ ਵਿੱਚ। ਫਿਰ ਇੱਥੋਂ ਦੀ ਦੂਸਰੀ ਵੱਡੀ ਕੌਮ ਜਿਹੜੀ ਲੀਡਿੰਗ ਫੈਮਿਲੀ ਹੈ ਟਿਵਾਣਾ। ਟਿਵਾਣਾ ਮੈਂ ਦੱਸਿਆ ਵੀ ਮਿੱਠਾ ਟਿਵਾਣਾ ਇਹਨਾਂ ਦਾ ਗੜ੍ਹ ਹੈ, ਔਰ ਨੂਰਪੁਰ, ਹਮੋਕਾ, ਹਡਾਲੀ, ਇਹ ਸਾਰੇ ਇਲਾਕੇ ਜਿਹੜੇ ਨੇ ਇਹਨਾਂ ਦੇ ਇਹ ਗੜ੍ਹ ਦੇ। ਇਹ ਰਿਆਸਤ ਮਿੱਠਾ ਟਿਵਾਣਾ ਦੀਆਂ ਚੌਕੀਆਂ ਰਹੀਆਂ, ਦਾਖਲੀ ਚੌਕੀਆਂ ਜਿਹੜੀ ਇਹ ਪੰਜਾ, ਹਡਾਲੀ, ਬਿਜਾਰ, ਬੁਤਾਲਾ, ਹਮੋਕਾ, ਇਹ ਸਾਰੇ ਇਹਦੇ ਮਾਤਹਿਤ ਇਲਾਕੇ ਰਹੇ। ਤੇ ਔਰ ਜਿਸ ਤਰ੍ਹਾਂ ਸ਼ਾਹਪੁਰ ਦਾ ਵੀ ਜ਼ਿਕਰ ਆ ਗਿਆ, ਉਸ ਤੋਂ ਇਲਾਵਾ ਚਲੋ ਇਹ ਨਾਲ ਮੈਂ ਦੱਸ ਵੀ ਅਵਾਣ, ਅਵਾਣ ਇੱਥੋਂ ਦੀ ਵੱਡੀ ਕੌਮ ਹੈ। ਪੂਰੀ ਸੂਣ ਸਕੇਸਰ ਦੇ ਵਿੱਚ ਅਵਾਣ ਦਾ ਗਲਬਾ, ਇਹ ਹਜ਼ਰਤ ਅਬਾਸ ਗਾਜ਼ੀ ਦੀ ਔਲਾਦ ਵਿੱਚੋਂ ਹੈ ਨੇ, ਮਤਲਬ ਇਹਨਾਂ ਦੀ ਲੜੀ ਬਨੂ ਮਈਆ ਦੇ ਦੌਰ ਵਿੱਚ ਇਹਨਾਂ ਦੇ ਇੱਥੇ ਇਸ ਵਾਦੀ ਦੇ ਵਿੱਚ ਇਹਨਾਂ ਦੀ ਆਮਦ ਹੋਈ ਹੈ। ਪਹਿਲੇ ਸਾਰਾ ਇਹ ਜ਼ਨੀ ਇਲਾਕਾ ਜਿਹੜਾ ਹੈ ਸੀ ਸਿੱਖਾਂ ਅਤੇ ਹਿੰਦੂਆਂ ਨਾਲ ਭਰਿਆ ਸੀ, ਲੇਕਿਨ ਇਹਨਾਂ ਦੇ ਆਉਣ ਤੋਂ ਬਾਅਦ ਫਿਰ ਇਹ, ਬਲਕਿ ਬੁੱਧ ਮਤ ਦੌਰ ਦੇ ਵਿੱਚ ਵੀ, ਪੱਥਰ ਦੌਰ ਦੇ ਵਿੱਚ ਵੀ ਇਹ ਜਿਤਨਾ ਹੈ ਸੀ ਇਲਾਕਾ, ਇਹ ਆਬਾਦ ਤੇ ਸ਼ੁਰੂ ਤੋਂ ਰਿਹਾ, ਹਮੇਸ਼ਾ ਇਹ ਆਬਾਦ ਰਹੇਗਾ। ਫਿਰ ਇਹ ਅਗਰ ਅਸੀਂ ਇਧਰੋਂ ਗੱਲ ਕਰਦੇ ਹਾਂ ਥਲ ਦੀ, ਥਲ ਦੀ ਆਪਣੀ ਕੌਮ ਨੇ ਬਘੂਰ ਹੈ, ਸੱਗੂ ਹੈ, ਬਲੋਚ ਹੈ ਨੇ, ਵੈਂਸ ਹੈ ਨੇ, ਮਤਲਬ ਕਾਫੀ ਸਾਰੇ ਜਿਨ੍ਹਾਂ ਦਾ ਜਸਰਾ, ਇਹ ਲੋਕ ਇਹ ਵੀ ਲੀਡਿੰਗ ਫੈਮਿਲੀ ਦੇ ਵਿੱਚ, ਯਾਨੀ ਕਿ ਇਹਨਾਂ ਦੇ ਕਿਰਦਾਰ ਰਹੇ ਬੜੇ। ਇੱਥੋਂ ਦੇ ਫਿਰ ਬਾਕੀ ਕੌਮਾਂ ਦੇ ਵਿੱਚ ਜਿਹੜੇ ਹੈ ਨੇ, ਜੰਜੂਏ ਹੈ ਨੇ, ਮੇਕਣ ਹੈ ਨੇ, ਔਰ ਜੋਈਆ ਕੌਮ ਇੱਥੋਂ ਦੀ ਬੜੀ ਮਤਲਬ ਤਾਕਤਵਰ ਰਹੀ ਹੈ, ਮਜ਼ਬੂਤ ਰਹੀ ਹੈ। ਸ਼ੇਰਗੜ੍ਹ, ਇਹ ਰੋਡਾ, ਯਾਨੀ ਕਿ ਰੋਡਾ ਦਾ ਜ਼ਿਕਰ ਆਇਆ ਕਿ ਰੋਡਾ ਇੱਥੋਂ ਦਾ ਕਸਬਾ ਹੈ ਜਿਹਦਾ ਇਹ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਜਿਹੜੇ ਪਿਛੋਕੜ ਹੈ ਉਹ ਇੱਥੋਂ ਦੇ ਰੋਡੇ ਦੇ ਨਾਲ ਹੀ ਜੋੜਿਆ ਜਾਂਦਾ ਹੈ, ਇੱਥੋਂ ਦਾ ਇੱਕ ਬੜਾ। ਫਿਰ ਰੋਡੇ ਇੱਥੋਂ ਦੇ ਮਤਲਬ ਗੁਰਦੁਆਰੇ, ਧਰਮਸਾਲ, ਸਿਰਫ ਪੂਰੇ ਹਰ ਪੂਰੇ ਖੁਸ਼ਾਬ ਦੇ ਵਿੱਚ ਜਗ੍ਹਾ ਜਗ੍ਹਾ ਤੇ ਸਾਨੂੰ ਮੌਜੂਦ ਮਿਲਦੇ। ਮਸੀਤਾਂ ਨੇ, ਮਸੀਤਾਂ ਦਾ ਜ਼ਿਕਰ ਮੈਂ ਕਰਾਂ, ਤੇ ਸ਼ੇਰ ਸ਼ਾਹ ਸੂਰੀ ਦੀਆਂ ਬਣਾਈ ਹੋਈਆਂ 4 ਮਸੀਤਾਂ ਨੇ, ਪੁਰਾਣੀਆਂ ਕਦੀਮ ਮਸੀਤਾਂ। ਫਿਰ ਉਹਦੇ ਵਾਂ, ਬੌਲੀਆਂ, ਪੌੜੀਆਂ ਵਾਲੇ ਖੂਹ, ਜਿਹੜੇ ਵਾਂ ਜਿਹੜੇ ਹੈ ਨੇ, ਗੁੰਜਾਲ ਮਸ਼ਹੂਰ ਹੈ, ਬੋਲਾ, ਹਡਾਲੀ। ਹਡਾਲੀ ਦਾ ਜ਼ਿਕਰ ਮੈਂ ਬਾਰ ਬਾਰ ਕਰ ਰਿਹਾ, ਹਡਾਲੀ ਦੇ ਜ਼ਿਕਰ ਆਵੇ ਤੇ ਫਿਰ ਖੁਸ਼ਵੰਤ ਸਿੰਘ ਦਾ ਜ਼ਿਕਰ ਕਿਵੇਂ ਨਾ। ਖੁਸ਼ਵੰਤ ਸਿੰਘ ਜਿਹੜਾ ਦੁਨੀਆਂ ਦਾ ਨੰਬਰ 1 ਮੰਨਿਆ ਰਾਈਟਰ ਜਿਹੜਾ ਹੈ, ਉਹਦਾ ਜਨਮ ਹਡਾਲੀ ਦੇ ਵਿੱਚ ਹੋਇਆ।
ਤੇ ਅਡਾਲੀ ਨਾਲ ਉਹਦੀ ਮੁਹੱਬਤ ਵੇਖਣ ਵਾਲੀ ਆਇਆ ਸੀ ਜਦੋਂ ਉਹਨਾਂ ਦੀ ਵਫਾਤ ਹੋਈ। ਇੱਕ ਵਾਰੀ ਇੱਥੇ ਤਸ਼ਰੀਫ ਹੀ ਲਾਏ 1986 ਦੇ ਵਿੱਚ, ਇੱਥੇ ਆਇਆ ਆਪਣਾ ਸ਼ਹਿਰ ਵੇਖਣ ਵਾਸਤੇ। ਤੇ ਫਿਰ ਜਦੋਂ ਦੁਨੀਆ ਤੋਂ ਪਰਦਾ ਕਰ ਗਏ, ਖੁਸ਼ਵੰਤ ਸਿੰਘ ਚਲੇ ਗਏ, ਉਹਨਾਂ ਦੀ ਵਸੀਅਤ ਸੀ ਕਿ ਮੈਂ ਮੇਰੀ ਜਿਹੜੀ ਰਾਖ ਹੈ ਉਹਨੂੰ ਬੰਦ ਕਰਕੇ ਮੇਰੇ ਸ਼ਹਿਰ ਦੇ ਵਿੱਚ ਹਡਾਲੀ ਦੇ ਵਿੱਚ ਖਿੰਡਾ ਦਿੱਤਾ ਜਾਏ। ਉਹ ਰਾਖ ਇੱਥੇ ਪਹੁੰਚੀ, ਸਵਾ ਇੱਥੇ ਪਹੁੰਚੀ, ਉਹ ਇੰਜ ਹੀ ਕੀਤਾ ਗਿਆ ਜੀ, ਉਹ ਬਿਲਕੁਲ ਖਿੰਡਾ ਦਿੱਤੀ ਗਈ ਸਾਰੇ ਸ਼ਹਿਰ ਦੇ ਵਿੱਚ। ਔਰ ਇੱਕ ਪਲੇਟ ਬਣਾ ਕੇ ਉਹ ਜੋ ਰਾਹੁਲ ਸਿੰਘ ਹੈ ਉਹਨੇ ਭੇਜੀ, ਉਹ ਪਲੇਟ ਵੀ ਉਸ ਸਕੂਲ ਹੀ ਲਾ ਦਿੱਤੀ ਗਈ ਕਿ ਉਹਦੀ ਖੁਸ਼ਵੰਤ ਸਿੰਘ ਦੇ ਹੋਰਾਂ ਦੀ ਯਾਦ ਦੇ ਵਿੱਚ। ਫਿਰ ਦਰਿਆ ਦੇ ਕਿਨਾਰੇ ਤੇ ਹੋਣ ਦੀ ਵਜ੍ਹਾ ਤੋਂ ਜਿਹੜੇ ਪੁਲ ਬਣਨ ਤੋਂ ਪਹਿਲੇ ਪੱਤਣ ਆਬਾਦ ਸਨ, ਅੱਜ ਵੀ ਇੱਥੇ ਮਤਲਬ 9 ਪੱਤਣ ਨੇ ਜਿਹੜੇ, ਜਿੱਥੇ ਜਿੱਥੇ ਪੁਲ ਨਹੀਂ ਹੈ ਜਾਂ ਪੁਲਾਂ ਦੀ ਸਹੂਲਤ ਨਹੀਂ ਹੈ ਤਾਂ 9 ਪੱਤਣ ਜਿਹੜੇ ਹੈ ਨੇ ਕੰਮ ਕਰ ਰਹੇ ਨੇ। ਪੁਰਾਣੇ ਜ਼ਮਾਨੇ ਦੇ ਫਿਰ ਸਾਰਾ ਕਾਰੋਬਾਰ ਇਹ ਦਰਿਆ ਦੇ ਕਿਨਾਰੇ ਪੱਤਣਾਂ ਦੇ ਹੁੰਦਾ ਸੀ, ਯਾਨੀ ਇਸ ਪਾਰ ਤੋਂ ਉਸ ਪਾਰ ਜਾਣ ਵਾਸਤੇ ਬੇੜੀਆਂ ਦਾ ਇਸਤੇਮਾਲ। ਫਿਰ ਬੇੜੀਆਂ ਦਾ ਪੂਰਾ ਇੱਕ ਮੁਹੱਲਾ ਸੀ, ਮਲਾ ਜਿਹੜੇ ਬੇੜੀਆਂ ਬਣਾਉਂਦੇ ਸਨ, ਕਿਸ਼ਤੀਬਾਨ, ਕਿਸ਼ਤੀ ਸਾਜ਼, ਉਹਨਾਂ ਦਾ ਪੂਰਾ ਅੱਜ ਵੀ ਮਹੱਲਾ ਮਲਾਵਾਂ ਵਾਲਾ ਮੌਜੂਦ ਹੈ। ਬੜੀ ਵੱਡੀ ਤਜਾਰਤ ਹੁੰਦੀ ਸੀ, ਤੇ ਤਜਾਰਤ ਤੋਂ ਯਾਦ ਆਇਆ ਵੀ ਇੱਥੋਂ ਦੇ ਜਿਹੜੇ ਦਸਤਕਾਰੀਆਂ ਨੇ ਜਾਂ ਇੱਥੋਂ ਦੀ ਜਿਹੜੀ ਬਰਾਮਦਾਤ ਉਹ ਕੀ ਸੀ, ਕੱਪੜੇ ਦਾ ਘਰ ਸੀ ਇਹ। 1893 ਦੇ ਵਿੱਚ ਤੁਸੀਂ ਵੇਖੋ ਬਈ ਜਿਹੜਾ ਲੈਲਪੁਰ ਹੈ ਨਾ, ਉਹਦਾ ਮੁੱਢ ਲਾਇਆ ਜਾ ਰਿਹਾ ਸੀ, ਤਾਂ ਸੰਗੇ ਬੁਨਿਆਦ ਰੱਖਿਆ ਜਾ ਰਿਹਾ ਸੀ। 1893 ਦੇ ਵਿੱਚ, 94 ਦੇ ਵਿੱਚ, ਉਸ ਤੋਂ ਪਹਿਲੇ ਖੁਸ਼ਾਬ ਕੱਪੜੇ ਦਾ ਘਰ ਸੀ, ਯਾਨੀ ਅਗਰ ਇਹਨੂੰ ਉਸ ਵਕਤ ਮਾਂਚੈਸਟਰ ਦਾ ਨਾਂ ਦਿੱਤਾ ਜਾਂਦਾ ਤਾਂ ਬਿਲਕੁਲ ਗਲਤ ਨਾ ਹੁੰਦਾ। ਖੱਡੀਆਂ ਹੀ ਖੱਡੀਆਂ, ਚਰਖੇ ਹੀ ਚਰਖੇ, ਲੁੰਗੀਆਂ, ਲਾਚੇ, ਖੇਸ, ਦਰੀਆਂ, ਕੋਈ ਅੰਤ ਨਹੀਂ ਸੀ। ਹਰ ਦੂਜਾ ਬੰਦਾ ਕੱਪੜੇ ਦੇ ਕੰਮ ਨਾਲ ਜੁੜਿਆ ਹੋਇਆ ਸੀ, ਕੱਪੜੇ ਬਣਾਉਣ ਵਾਲੇ, ਕਪਾਹ ਉਣਨ, ਮਤਲਬ ਕਪਾਹ ਵੇਲਣ ਵਾਲੇ, ਚਰਖੇ ਚਲਾਉਣ ਵਾਲੇ, ਖੱਡੀਆਂ ਤਿਆਰ ਕਰਨ ਵਾਲੇ, ਉਹਦਾ ਰਾ ਮਟੀਰੀਅਲ ਲਿਆਉਣ ਵਾਲੇ, ਸੂਤਰ ਦੇ ਕੰਮ ਦੇ ਵਿੱਚ, ਉਹਨਾਂ ਦੇ ਕੰਮ ਦੇ ਵਿੱਚ ਸੂਤਰ ਰੰਗਣ ਵਾਲੇ, ਖੱਡੀਆਂ ਤੋਂ ਕੱਪੜਾ ਲੈ ਕੇ ਫਿਰ ਉਹਨੂੰ ਐਕਸਪੋਰਟ ਕਰਨ ਵਾਲੇ, ਇਹਦੀ ਜਿਹੜੀ ਹੈ ਸੀ ਤਜਾਰਤ ਮੁਲਤਾਨ, ਅਫਗਾਨਿਸਤਾਨ ਤੇ ਪੂਰੇ ਬਰਸਗੀਰ ਦੇ ਨਾਲ ਜੁੜੀ ਹੋਈ ਸੀ। ਇਹ ਕੱਪੜੇ ਦੇ ਹਵਾਲੇ ਨਾਲ ਬੜਾ ਕਦੀਮ ਸ਼ਹਿਰ ਹੈ, ਜਿਹੜੇ ਲੋਕ ਜਾਣਦੇ ਨੇ, ਰਹਿ ਕੇ ਗਏ ਨੇ, ਉਹ ਬਿਲਕੁਲ ਦੱਸ ਸਕਦੇ ਨੇ ਵੀ ਕੱਪੜਾ ਇੱਥੋਂ ਦਾ, ਖਾਸ ਤੌਰ ਤੇ ਲੁੰਗੀ ਤੇ ਲਾਚਾ। ਲੁੰਗੀ ਲਾਚੇ ਦਾ ਫਰਕ ਮੈਂ ਦੱਸ ਦਿੰਦਾ, ਲੁੰਗੀ ਹੁੰਦੀ ਹੈ ਉਹ ਬਿਲਕੁਲ ਚੈੱਕ ਬਣਿਆ ਹੁੰਦਾ ਤੇ ਕਿਨਾਰਾ ਉਹਦਾ ਸਾਵਾ ਜਾਂ ਨੀਲੇ ਰੰਗ ਦਾ ਹੁੰਦਾ, ਤੇ ਜਿਹੜਾ ਉਹਦੇ ਵਿੱਚ ਕੋਈ ਚਮਕੀਲਾ ਧਾਗਾ ਨਹੀਂ ਹੁੰਦਾ। ਜਿਹੜਾ ਲਾਚਾ ਹੁੰਦਾ ਹੈ ਨਾ, ਉਹ ਸਾਵਾ ਕਿਨਾਰਾ, ਨੀਲਾ ਕਿਨਾਰਾ ਤੇ ਅੰਦਰ ਚੈੱਕ ਜਿਹੜੇ ਬਣੇ ਹੁੰਦੇ ਨੇ ਵੱਡੇ ਬਾਰਡਰ ਤੋਂ ਇਲਾਵਾ, ਉਹਦੇ ਵਿੱਚ ਤਿੱਲੇ ਦੀ ਔਣ ਹੁੰਦੀ ਹੈ, ਤਿੱਲਾ ਬਿਲਕੁਲ ਇੱਕ ਇੱਕ ਡੱਬੀ ਦੇ ਵਿੱਚ ਤਿੱਲਾ ਆਉਣਿਆ ਹੁੰਦਾ ਇਹ। ਲੇਕਿਨ ਉਹ ਇਹ ਜਿਹੜਾ ਲਾਚਾ ਹੁੰਦਾ ਸੀ ਇਹ ਆਮ ਇਸਤੇਮਾਲ ਨਹੀਂ ਹੁੰਦੀ, ਸ਼ਾਦੀ ਵਿਆਹ ਵਾਸਤੇ ਜਾਂ ਖਾਸ ਜਿਹੜਾ ਉਹਨਾਂ ਦਾ ਮਤਲਬ ਹੈ ਕੋਈ ਸਪੈਸ਼ਲ ਤਿਉਹਾਰ ਜਾਂ ਉੱਥੇ ਉਹ ਪਾਉਂਦੇ ਸਨ। ਫਿਰ ਖੱਡੀ ਤੇ ਇਸ ਕੱਪੜੇ ਤੋਂ ਇਲਾਵਾ ਜਿਹੜਾ ਸਾਡਾ ਇੱਕ ਹੋਰ ਬੜੀ ਖੂਬਸੂਰਤ ਦਸਤਕਾਰੀ ਹੈ, ਬਾਨਣੂ। ਬਾਨਣੂ ਕਹਿੰਦੇ ਨੇ ਵੀ ਚੁਣ ਚੁਣ ਕੇ ਨਾ ਉਹ ਕੱਪੜੇ ਨੂੰ ਧਾਗੇ ਬੰਨ ਬੰਨ ਕੇ ਫਿਰ ਉਹਦਾ ਗੈਪ ਬਣਾ ਕੇ ਉਹ ਰੰਗਿਆ ਜਾਂਦਾ ਹੈ, ਰੰਗ ਕੇ ਮੁਖਤਲਿਫ ਰੰਗਾਂ ਦੇ ਵਿੱਚ ਉਹ ਚੁੰਦਰੀ, ਜਿਹਨੂੰ ਅੱਜ ਕੱਲ੍ਹ ਤੁਸੀਂ ਚੁੰਦਰੀ ਕਹਿ ਜਾਓ ਜਾਂ ਅੰਗਰੇਜ਼ੀ ਦੇ ਵਿੱਚ ਕਹੀਏ ਟਾਈ ਐਂਡ ਡਾਈ ਜਿਹੜਾ ਅਸੀਂ ਕਹਿ ਦਿੰਦੇ ਹਾਂ। ਫਿਰ ਬੱਗਲ ਹੁੰਦਾ ਸੀ, ਮਤਲਬ ਭੇਡਾਂ ਦੀ ਉਹਨਾਂ ਦੇ ਬਣਾ ਕੇ ਖੇਸ ਜਾਂ ਲੋਈਆਂ, ਲੁਕਾਰਾਂ, ਇਹ ਬੜੀ ਇੱਥੋਂ ਦੀ ਮਸ਼ਹੂਰ ਸੌਗਾਤ ਰਹੀ ਹੈ। ਮਿੱਟੀ ਦੇ ਘੜੇ, ਅੱਜ ਵੀ ਕੁਮਾਰਾਂ ਦਾ ਇੱਕ ਪੂਰਾ ਮਹੱਲਾ ਆਬਾਦ ਹੈ ਕਿ ਜਿਹੜਾ ਮਿੱਟੀ ਦੇ ਗੜੇ ਬਣ ਰਹੇ ਨੇ ਅੱਜ ਤੱਕ। ਖਾਸ ਡਿਜ਼ਾਇਨ ਹੈ ਖੁਸ਼ਾਬੀ ਗੜੇ ਦਾ, ਇੱਕ ਬਿਲਕੁਲ ਖਾਸ, ਦੂਰੋਂ ਪਤਾ ਲੱਗਦਾ, ਜਿੱਥੇ ਪਿਆ ਹੋਵੇ ਪਤਾ ਲੱਗਦਾ ਵੀ ਇਹ ਖੁਸ਼ਾਬ ਦਾ ਗੜਾ। ਫਿਰ ਇੱਥੋਂ ਦੇ ਖੇੜੀਆਂ, ਖੁੱਸੇ, ਤਿੱਲੇ ਵਾਲੀਆਂ ਖੇੜੀਆਂ, ਮੁੰਡੇ, ਮਤਲਬ ਇਹ ਖੁੱਸਾ ਜਿਹੜਾ ਹੁੰਦਾ ਜਿਹਨੂੰ ਉਰਦੂ ਦੇ ਵਿੱਚ ਸਲੀਮ ਸ਼ਾਹੀ ਕਹਿੰਦੇ ਨੇ, ਅਸੀਂ ਇਹ ਮੁੰਡੇ ਕਹਿ ਦਿੰਦੇ ਹਾਂ। ਅੱਛਾ, ਫਿਰ ਇਹ ਦਸਤਕਾਰੀਆਂ ਤੋਂ ਇਲਾਵਾ ਇੱਥੋਂ ਦੀਆਂ ਲੋਕ ਖੇਡਾਂ ਜਿਹੜੀਆਂ, ਉਹ ਮੈਂ ਉਹਦੇ ਉੱਤੇ ਚਾਨਣ ਪਾ ਦੇਣਾ ਵੀ ਪੈਂਡੂਸ, ਜਿਹੜਾ ਖੁੱਲੇ ਮੈਦਾਨ ਵਿੱਚ ਦੋ ਟੀਮਾਂ ਬਣ ਕੇ ਤੇ ਉਹ ਪਾਣੀ ਨਾਲ ਲੀਕਾਂ ਵਾਹ ਕੇ ਬੱਚੇ ਖੇਡਦੇ ਹਨ, ਇੱਕ ਦੂਜੇ ਨੂੰ ਫੜਨ ਵਾਸਤੇ ਨੱਸਦੇ, ਜਿਹਨੂੰ ਚੰਡ ਲੱਗ ਜਾਏ ਉਹ ਹਾਰ ਜਾਏ। ਉਸ ਤੋਂ ਇਲਾਵਾ ਚੱਪਲੀ,
चपली खेड है जिन्हों तुसी आम नेजाबाजी कह सकते हो, टेंट पैगिंग। अच्छा हुण टेंट पैगिंग जिहड़ा है ना जी, ये खेड दे मैं पस मंजर दस रहा भाई, जिथे जिथे खेडा जा रहा हुंदा या इहदा इहदा पिछोकड़ की है। मैं जिवें दस्या बई हमला आवरा दा ये शहर रहा, बई इहनू हमला आवरा ने बिल्कुल नहीं छोड़िया, इहनू साह नहीं लैण दित्ता बिल्कुल हमला आवरा ने। ते ये जिहड़े है सन उस जवान जंग दे विच घोड़ सवारी शह सवारी जंगो जदल दे विच इत्थों दे बिल्कुल इहदा पस मंजर रहा। ते उही उहदा असर होया कि ओ जंगी सवार या जिहड़े जंग दे विच जंगजू खेड दे मैदान तक ये चपली आई, यानी कि साड़ी नेजाबाजी उस जंगी यानी कि वो जड़ा जंगनामे दा एक जड़ा है सी ना बिल्कुल अखीर, हो जाहिर हुण जंगा नहीं होंदे उस तरह घोड़े ते, लेकिन फिर उन्होंने अपना बिल्कुल कथारसिस करन वास्ते वो नेजाबाजी इंज शुरू की, उदा असी उदा नाम चपली कहना खुशाब दे विच। दूसरे इलाकें दे विच जिस तरह वो बाकी कह देंदे ने बई वो नेजाबाजी। फिर इत्थों दी जिहड़ी मशहूर होर खेड है कुश्ती, कुश्तियां वो असी इन्हें नहीं कुश्ती, साड़ी कुश्ती दो तीन तरह की है, पिड़ कौड़ी असी कहने, पिड़ कौड़ी यानी चाटा मार के भी वो बंदे नू मतलब वो हरा देंदे ने, या इस तरह एक दूसरे हाथ लावना, ये चीज हो गई। फिर हाँ एक मैंने गल याद आ रही फिर भूल जाए कि जिस तरह मैं जिक्र किया ना बादशाहों की नगरी है, बादशाहों की नगरी यानी इत्थों के बड़े मशहूर सूफी औलिया अल्लाह सैयद अहमद शाह, सैयद महमूद शाह और सखी सैयद मरूफ शाह। फिर अगर इस तो बाद असी जिक्र करिए तो अज के दौर के हवाले नाल भाई एक बहुत बड़ा सूफी नाँ वासिफ अली वासिफ, उन्हों का बड़ा बड़ा नाँ है। फिर साढ़े मतलब शख्सियात जड़िया ने पीलू, पीलू जड़ा है जी बिरजा साहबां दा पंजाबी दा पहला शायर, मिर्जा साहबा का किस्सा लिखण वाला पहला जो शायर पंजाबी का, उदा जन्म या उदा जो बिल्कुल ताल्लुक है वह खुशाब के नाल ही बनता, थल का एक इलाका पीलो वैंस उत्थे बनता उदे नाल। उस तो बाद फिर आडा खान है जिदिया जिदे गीत जिदे दौड़े पंजाबी शायर असरे हाजिर का, बेतहाशा गीत गाया ताउल्लाह ईसा खैरवी ने, यानी आडा खान एक बड़ा बड़ा नाँ है साडा, राह मुनव्वर है राह साईं, जिहदा कलाम जिहड़ा कि बहुत एक अखीर है मतलब पंजाबी दे हवाले नाल, मतलब बहुत सारे उहदा पौड़ियां जंगनामे इस तरह माहिए या दौड़े दौड़े दे हवाले नाल, यानी कि दौड़ा इत्थों की खास सिनफ है जिहड़ी। फिर जिहड़ा अगर होर असीं वेखीए बई साडी शख्सियात जिहड़ी अहमद नदीम कासमी साहब, इन्हों का भी पूरे दुनिया के विच एक नाम मनिया जाता है। फिर अगर पुराने दौर जाइए, अच्छा एक होर चीज है कि यक्ता खुशाबी और मनसा राम खुशाबी, यक्ता खुशाबी नवाब अहमद यार खान यक्ता, यह भी मुगल शहनशाह के बिल्कुल दौर के आखिरी दौर के खुशाब के गवर्नर सन, ते बरलास कबीले नाल इन्हों का ताल्लुक सी। इन्हां ने किस्सा हीर रांझा लिखा फारसी दे विच, इस तो पहले 1744 दे विच मनसा राम खुशाबी है उन्हें भी हीर रांझा जिहड़ा फारसी ज़बान ही लिखा, ये दो जिहड़े ने साढ़े हवाले बनते हैं हीर रांझा दे हवाले नाल। फिर ये यानी क्लासिकल शायरी जिहड़ी है पीलू दा जिक्र मैं कर चुकिया, ते मनसा राम खुशाबी या यकता जिहड़ा है इहदा। फिर अज के हवाले नाल अगर जरा देखिए तो शाह सवार अली नासर है साढ़े एक पंजाबी दे बहुत बहुत ज्यादा काम किया उन्होंने पंजाबी दे। अगर मैं जात पावा बई साढ़े जितों के सहाफी ने जर्नलिस्ट ने उन्होंने उत्ते सुहेल वड़ाइच बड़ा बड़ा नाम है पूरी दुनिया के नाम शोहरत, वादी सून सिकेसर का एक जरा सहाफत के हवाले नाल अब्दुल कादर हसन, और फिर शाहपुरी जबान की मैं गल छेड़ी से वो विच रह गई। पंजाबी जबान दे जड़े है ना बावी बड़े मशहूर वड़े पक्के मजबूत लहजे ने, लेकिन उन्हां दे विच्चों सिर कढ़वां
ਟਕਸਾਲੀ ਸਟੈਂਡਰਡ ਜਿਹੜਾ ਲਹਿਜਾ ਉਹ ਸ਼ਾਹਪੁਰੀ ਨੂੰ। ਲਿਖਣ ਪੜ੍ਹਨ ਦੇ ਵਿੱਚ, ਲਿਖਾਈ ਪੜ੍ਹਾਈ ਦੇ ਵਿੱਚ, ਸਾਡੀ ਜਿਹੜੀ ਇਹ ਰਸਮ ਰੁਖਤ ਦੇ ਵਿੱਚ, ਜਿਹੜੇ ਭਰਵਾਂ ਯਾਨੀ ਕਿ ਜਿਹਦੇ ਵਿੱਚ ਅਸੀਂ ਇਜ਼ਹਾਰ ਕਰ ਸਕਦੇ ਹਾਂ, ਚਾਹੇ ਸਾਡੀ ਲਿਪੀ ਅਸੀਂ ਜਾਂ ਫਾਰਸੀ ਦੇ ਵਿੱਚ ਲਿਖੀਏ ਜਾਂ ਦੇਵਨਾਗਰੀ ਦੇ ਵਿੱਚ ਜਾਂ ਗੁਰਮੁਖੀ ਦੇ ਵਿੱਚ, ਜਿਸ ਜਿੱਥੇ ਵੀ ਲਿਖੀਏ, ਸ਼ਾਹਪੁਰੀ ਜਿਹੜਾ ਲਹਿਜਾ ਹੈ ਨੀ ਜੀ, ਉਹ ਬਿਲਕੁਲ ਪੂਰਾ ਬਲਾਗ ਕਰਦਾ ਹੈ। ਮਤਲਬ ਇਹਦੀ ਮਿਸਾਲ ਮੈਂ ਕਿਸ ਤਰ੍ਹਾਂ ਦੇ ਸਕਦਾ, ਜਿਵੇਂ ਅਸੀਂ ਮਤਲਬ ਹੁਣ ਜਿਹੜੇ ਸਾਡੇ ਚੜ੍ਹਦੇ ਆ ਪੰਜਾਬ ਵਾਲੇ ਹੈ ਨੇ ਭਰਾ, ਉਹ ਅਗਰ ਇੱਕ ਗੱਲ ਬੋਲਣਗੇ ਕਿ ਇਹ ਇਹ ਮੇਰਾ ਭਰਾ ਹੈ, ਭਰਾ ਨੂੰ ਉਹ ਮਤਲਬ ਅਗਰ ਆਮ ਆਦਮੀ ਫਾਰਸੀ ਦੀ ਭਰਾ ਲਿਖੇਗਾ, ਉਹ ਭਰਾ ਸਮਝਿਆ ਹੀ ਨਹੀਂ ਜਾਏ ਕਿ ਭਰਾ ਕੀ ਸੀ। ਜੇ ਸ਼ਾਹਪੁਰ ਜਾਂ ਖੁਸ਼ਾਬ ਵਿੱਚ ਬੈਠਾ ਹੋਇਆ ਬੰਦਾ, ਸਰਗੋਧੇ ਬੈਠਾ ਹੋਇਆ ਬੰਦਾ ਜਦੋਂ ਕਹਿੰਦਾ ਇਹ ਮੇਰਾ ਭਰਾ ਹੈ, ਇਹ ਮੇਰਾ ਭਰਾ ਹੈ, ਤਾਂ ਭਰਾ ਨੂੰ ਅਸੀਂ ਬੇ ਹੇ ਪਾ ਕੇ ਬਿਲਕੁਲ ਦੋ ਚਸ਼ਮਾ ਲਈ ਹੇ ਪਾ ਕੇ ਅਸੀਂ ਲਿਖ, ਬਿਲਕੁਲ ਅਬਲਾਗ ਹੋਏਗਾ। ਜਿਸ ਇਸ ਤਰ੍ਹਾਂ ਇਹ ਕੋਈ ਬੁਰਾ ਵੀ ਨਾ ਮਨਾਜ ਹੈ, ਮੈਂ ਕਿਸੇ ਨੂੰ ਉਹ ਮਾੜਾ ਨਹੀਂ ਕਹਿ ਰਿਹਾ, ਲੇਕਿਨ ਕਹਿ ਰਿਹਾ ਕਿ ਜਿਹੜਾ ਸਾਡਾ ਸ਼ਾਹਪੁਰ ਹੈ ਨਾ, ਉਹ ਬੜਾ ਸਟੈਂਡਰਡ ਦਾ ਲਹਿਜਾ ਹੈ। ਸਾਡਾ ਜਿਤਨਾ ਕਲਾਸੀਕਲ ਸੂਫੀਆ ਨੇ ਰਚਨਾ ਰਚੀਆਂ ਨੇ, ਜਿਤਨਾ ਕਲਾਮ ਹੈ ਸਾਡਾ, ਭਾਵੇਂ ਸ਼ਾਹ ਹੁਸੈਨ ਹੋਵੇ, ਬਾਬਾ ਫਰੀਦ ਹੋਵੇ, ਖੜੀ ਸ਼ਰੀਫ ਵਾਲੇ ਹੋਣ, ਮਤਲਬ ਮੀਆਂ ਮੁਹੰਮਦ ਬਖਸ਼ ਸਾਹਿਬ, ਸੁਲਤਾਨ ਬਾਹੂ ਹੋਣ, ਖਵਾਜਾ ਗੁਲਾਮ ਫਰੀਦ ਹੋਣ, ਇਹਨਾਂ ਸਾਰਿਆਂ ਨੇ ਇਹ ਮਤਲਬ ਸ਼ਾਹਪੁਰੀ ਲਹਿਜਾ ਜਿਹੜਾ ਲਿਖਣ ਦੇ ਮਾਮਲੇ ਵਿੱਚ ਇਹਨਾਂ ਨੇ ਬਿਲਕੁਲ ਇਹਦੀ ਏਕਤਾ, ਇਹਨਾਂ ਨੇ ਆਪਣਾ ਜਿਹੜਾ ਨੇ ਉਹ ਉੱਥੇ ਕੋਈ ਕੰਪਰੋਮਾਈਜ਼ ਨਹੀਂ ਕੀਤਾ। ਫਿਰ ਜਿਹੜਾ ਹੈ ਮਤਲਬ ਸਾਰੇ ਕਦੀਮਾ ਜਿਹੜਾ ਹੈ ਵੀ ਬਹੁਤ ਸਾਰਾ ਰਿਚ ਸਾਡਾ ਵਾਦੀ ਸੂਨ ਸਿਕਸਰ ਤੇ ਭਰਿਆ ਹੋਇਆ ਹੈ। ਥੱਲੇ ਤੇ ਜਿਹੜਾ ਮੈਂ ਦੱਸਿਆ ਵੀ ਉਹ ਅੰਗਰੇਜ਼ਾਂ ਦੇ ਬੰਗਲੇ ਔਰ ਥਾਣੇ ਔਰ ਸਰਾਵਾਂ, ਇਹ ਚੀਜ਼ਾਂ ਸਾਨੂੰ ਮਿਲਦੀਆਂ ਨੇ, ਲੇਕਿਨ ਜਿਹੜਾ ਸੂਨ ਸਕੇਸਰ ਹੈ ਜੀ, ਉੱਥੇ ਮਤਲਬ ਇਹਨੂੰ ਕਿਹਾ ਜਾਂਦਾ ਹੈ ਇਲਮੁਲ ਅਰਜ਼ੀਆਤ ਦਾ ਅਜਾਇਬ ਘਰ, ਯਾਨੀ ਈਓਸੀਨ, ਪਰਮੀਅਨ, ਕੈਂਬਰੀਅਨ ਇਹ ਦੌਰ ਨੇ ਜਿਹੜੇ ਸਾਰੇ ਜੀਓਲੋਜੀਕਲ ਲਿਹਾਜ਼ ਦੇ ਨਾਲ, ਮਤਲਬ ਮਾਦਨੀਆਤ ਦੇ ਲਿਹਾਜ਼ ਨਾਲ ਇਲਾਕਾ ਪੁਰ ਹੈ ਬਿਲਕੁਲ, ਕੋਇਲਾ, ਲੂਣ, ਨਮਕ ਦੀ ਕਾਨ ਹੈ, ਦੂਸਰੀ ਵੱਡੀ ਜਿਹੜੀ ਕਾਨ ਹੈ ਵਰਸ਼ਾ ਸਾਲਟ ਮਾਈਨ, ਇਹ ਸਿੱਖਾਂ ਦੇ ਦੌਰ ਵਿੱਚ 1870 ਦੇ ਵਿੱਚ ਇੱਥੇ ਲੂਣ ਨਿਕਲਣਾ ਸ਼ੁਰੂ ਹੋਇਆ ਸੀ ਉਸ ਵਕਤ। ਔਰ ਇੱਥੇ ਕਿਲੇ ਨੇ ਮਤਲਬ ਜਿਹੜੇ ਪੁਰਾਣੇ ਨੇ, ਇੱਕ ਤੁਲਾਜਾ ਕਿਲਾ ਹੈ ਜਿਹੜਾ ਜਿਹਨੂੰ ਜੋੜਿਆ ਜਾਂਦਾ ਹੈ, ਮਤਲਬ ਕੋਈ 5000 ਸਾਲ ਪੁਰਾਣਾ ਵੀ ਕਹਿ ਰਿਹਾ, ਕੋਈ ਇੰਡਸ ਵੈਲੀ ਨਾਲ ਇਹਦਾ ਇਹਨੂੰ ਜੋੜ ਰਿਹਾ, ਲੇਕਿਨ ਹਤਮੀ ਰਾਏ ਅਜੇ ਕੋਈ ਨਹੀਂ ਹੈ। ਕੋਈ ਮੈਂ ਦੱਸਿਆ ਕਿ ਬਰਤਨ ਔਰ ਇਹ ਚੀਜ਼ਾਂ ਐਸੀ ਇੱਥੋਂ ਮਿਲੀਆਂ ਨੇ ਜਿਹੜੀ ਉਹ ਲਿਖਾਈ ਉੱਤੇ ਮੌਜੂਦ ਹੈ, ਜਿਹੜੀਆਂ ਮੋਹਨਜੋ ਦੜਾ ਦੀਆਂ ਮੋਹਰਾਂ ਦੇ ਉੱਤੇ ਸਾਨੂੰ ਨਜ਼ਰ ਆਉਂਦੀ ਹੈ, ਉਹ ਲਿਪੀ ਪੜ੍ਹੀ ਨਹੀਂ ਗਈ ਬਿਲਕੁਲ। ਫਿਰ ਇੱਕ ਕੋਟ ਮੱਗਣ ਹੈ ਜਿਹੜਾ ਬਿਲਕੁਲ ਹਾਲ ਹੀ ਦੇ ਵਿੱਚ ਇਹ ਜਾਰੀ ਮਤਲਬ ਇਹ ਜ਼ਾਹਿਰ ਹੋਇਆ, ਸਾਡੇ ਮਤਲਬ ਵਾਦੀ ਸੂਨ ਸਕੇਸਰ ਦੇ ਬੜੇ ਮਸ਼ਹੂਰ ਜੀਓਲੋਜਿਸਟ ਨੇ, ਜੀਓਲੋਜੀਕਲ ਸਰਵੇ ਆਫ ਪਾਕਿਸਤਾਨ ਦੇ ਡਾਇਰੈਕਟਰ ਨੇ, ਜਿਤਨਾ ਕੰਮ ਉਹਨਾਂ ਨੇ ਇਸ ਇਲਾਕੇ ਦੇ ਉੱਤੇ ਮਾਦਨੀਆਤ ਦੇ ਹਵਾਲੇ ਨਾਲ, ਆਸਾਰੇ ਕਦੀਮਾਂ ਦੇ ਹਵਾਲੇ ਨਾਲ, ਇਹ ਪੱਥਰਾਂ ਦੇ ਇਲਮ ਦੇ ਨਾਲ, ਮਤਲਬ ਫੋਸਲ ਦਾ ਜਿਹੜਾ ਉਹ ਹੈ ਸਾਡਾ ਇਲਾਕਾ, ਉਹਦੇ ਹਵਾਲੇ ਨਾਲ ਉਸ ਸ਼ਖਸ ਨੇ ਕੰਮ ਕੀਤਾ ਹੈ, ਕੋਈ ਮਿਸਾਲ ਨਹੀਂ ਹੈ। ਅਦਨਾਨ ਆਲਮ ਅਵਾਨ ਜਿਹੜਾ ਨਾ, ਹੁਣ ਸਦਾਰਤੀ ਤਮਗਾ ਬਰਾਏ ਉਸ ਨੇ ਕਾਰਕਰਦਗੀ ਵਾਸਤੇ ਵੀ ਉਹ ਨਾਮਜ਼ਦ ਹੋ ਗਏ, ਔਰ ਉਹਨਾਂ ਨੇ ਉਹਨਾਂ ਦੀ ਜਿਹੜੀ ਹੈ ਨਾ ਪਿਛੋਕੜ, ਉਹਨਾਂ ਦੇ ਕੰਮ ਜਿਹੜਾ ਇੱਕ ਹੋਰ ਬੜਾ ਵੱਡਾ ਹੈ ਕਿ ਅਤਾਬਾਦ ਜਿਹੜੀ ਝੀਲ ਹੈ ਨਾ ਜੀ, ਉੱਥੇ ਹੁੰਜ਼ਾ ਦੇ ਵਿੱਚ, ਉਹਦੇ ਲੈਂਡ ਸਲਾਈਡ ਤੋਂ ਪਹਿਲੇ ਇਸ ਬੰਦੇ ਨੇ 4 ਮਹੀਨੇ ਪਹਿਲੇ ਦੱਸ ਦਿੱਤਾ ਸੀ ਕਿ ਇਹ ਇਲਾਕਾ ਜਿਹੜਾ ਗਾਉਂ ਹੈ, ਦਰਿਆ ਮਤਲਬ ਬਿਲਕੁਲ ਜ਼ਮੀਨ ਬੋਸ ਹੋ ਜਾਏਗਾ, ਤੇ ਜਿਤਨਾ ਜਿਹੜਾ ਇੱਥੇ ਪਿੰਡ ਬੈਠਾ ਹੈ ਉਹਨੂੰ ਇੱਥੋਂ ਉਠਾ, ਆਬਾਦੀ ਬਚ ਗਈ। ਅਦਨਾਨ ਆਲਮ ਦੀ ਜਿਹੜੀ ਹੈ ਸੀ ਤਹਿਕੀਕ ਜਾਂ ਜਿਹੜੀ ਉਸਨੇ ਰਿਸਰਚ ਕੀਤੀ, ਪੇਸ਼ਨਗੋਈ ਕੀਤੀ, ਹਕੂਮਤ ਪਾਕਿਸਤਾਨ ਨੇ ਉਹਨੂੰ ਸੰਜੀਦਾ ਲਿਆ, ਨੋਟਿਸ ਉਹਦਾ ਕੀਤਾ, ਔਰ ਬੰਦੇ ਉੱਥੋਂ ਉਠਾ ਲਏ। ਉਹ ਜਦੋਂ ਜਿਵੇਂ ਹੀ ਉਹ ਗਾਉਂ ਜਿਹੜਾ ਉੱਥੋਂ ਖਾਲੀ ਹੋਇਆ, ਆਬਾਦੀ ਗਈ, ਟੁਰ ਗਈ ਦੂਜੀ ਸਾਈਡ ਤੇ, ਉਹ ਜ਼ਮੀਨ ਬੋਸ ਹੋ ਗਿਆ, ਔਰ ਇੱਕ ਬੜੀ ਖੂਬਸੂਰਤ ਜਿਹੜੀ ਹੈ ਤਾਂ ਬਾਅਦ ਜਿਹੜੀ ਲੇਕ ਹੈ, ਝੀਲ ਹੈ, ਉਹ ਅੱਜ ਤੁਸੀਂ ਵੇਖਦੇ ਹੋ, ਉਹ ਤਖਲੀਕ ਹੋਈ। ਇਸੇ ਵਜ੍ਹਾ ਨਾਲ ਅਦਨਾਨ ਆਲਮ ਅਵਾਨ ਜਿਹੜਾ ਨੁਸ਼ਹਿਰਾ ਵਾਦੀ ਸੂਨ ਦੇ ਰਹਿਣ ਵਾਲਾ ਹੈ, ਉਹਨੂੰ ਮਤਲਬ ਹਕੂਮਤ ਨੇ ਸਲਾਹਿਆ ਹੈ। ਔਰ ਮੈਂ ਫਿਰ ਦੱਸ ਦੇਵਾਂ, ਮੈਨੂੰ ਭੁੱਲ ਜਾਏਗਾ ਕਿ ਜਿਹੜਾ ਵਾਦੀ ਸੂਨ ਜਿਹੜਾ ਹੈ ਨਾ, ਉਹਦੇ ਬੜੇ ਮਸ਼ਹੂਰ ਗ੍ਰਾਂ ਨੇ ਜਿਹੜੇ 22 ਗ੍ਰਾਂ ਨੇ, ਉਹ ਇਹ ਬਿਲਕੁਲ ਇੱਕ ਅਖਾਣ ਵੀ ਹੈ ਔਰ ਜ਼ਰਬੁਲ ਮਿਸਲ ਵੀ ਹੈ ਕਿ 22 ਅਖਾਣ, ਲੇਕਿਨ 22 ਗ੍ਰਾਂ ਨੇ, 22 ਗ੍ਰਾਂ ਨਹੀਂ, ਲੇਕਿਨ ਇਹ ਹੁਣ 40-50 ਤੱਕ ਫੈਲ ਗਏ ਨੇ।
ਆਬਾਦੀ ਵੱਧ ਗਈ ਹੈ ਜਿਹਦੇ ਬੰਦੇ, ਯਾਨੀ ਕਿ ਇਲਾਕਾ ਇਤਨਾ ਬਿਹਤਰੀਨ ਹੈ, ਗਰਮੀਆਂ ਦੇ ਵਿੱਚ ਠੰਡਾ ਠਾਰ ਤੇ ਸਰਦੀਆਂ ਦੇ ਵਿੱਚ ਤੁਹਾਨੂੰ ਮੈਂ ਦੱਸਿਆ ਵੀ ਬਰਫਬਾਰੀ ਹੁੰਦੀ ਹੈ। ਤੇ ਇਸ ਤਰ੍ਹਾਂ ਇਹ ਅੱਲਾ ਦੀ ਨੇਮਤ ਹੈ, ਕੋਈ ਐਸੀ ਚੀਜ਼ ਨਹੀਂ ਹੈ ਜਿਹੜੇ ਜ਼ਿਲ੍ਹਾ ਖੁਸ਼ਾਬ ਨੂੰ ਮਿੰਨੀ ਪਾਕਿਸਤਾਨ ਕਿਹਾ ਜਾਂਦਾ ਹੈ। ਸਹਰਾ ਹੈ, ਦਰਿਆ ਹੈ, ਪਹਾੜ ਹੈ, ਉਸ ਤੋਂ ਬਾਅਦ ਜਨਾਬ ਜਿਹੜਾ ਰੇਗਿਸਤਾਨ ਮੈਦਾਨੀ ਇਲਾਕੇ, ਦੁਨੀਆ ਦੀ ਹਰ ਚੀਜ਼, ਹਰ ਨੇਮਤ, ਜਿਤਨੇ ਵੀ ਕੀਮਤੀ ਮਾਦਨੀਆਤ ਨੇ, ਤੁਹਾਡੀ ਜਿਤਨੀ ਇੰਡਸਟਰੀ ਗੁਜਰਾਂਵਾਲਾ ਦੀ ਜਾਂ ਇਹ ਵਜ਼ੀਰਾਬਾਦ ਦੀ ਜਾਂ ਇਹਨਾਂ ਦੂਸਰੇ ਇਲਾਕਿਆਂ ਦੀ ਹੈ, ਗੁਜਰਾਤ ਦੀ ਚੱਲ ਰਹੀ ਹੈ, ਬਰਤਨ ਬਣਦੇ ਨੇ, ਰਬੜ ਦੇ ਜਿਹੜੇ ਹੈ ਨੇ ਪ੍ਰੋਡਕਟ ਜਿਹੜੇ ਬਣਦੇ ਨੇ, ਉਹ ਸਾਰੀ ਜਿਤਨੀ ਮਿੱਟੀ ਹੈ, ਫਾਇਰ ਕਲੇ ਹੈ, ਸੈਂਡ ਸਟੋਨ ਜਾਂ ਲਾਈਮ ਸਟੋਨ ਜਾਂ ਜਿਪਸਮ ਜਾਂ ਮਾਰਬਲ ਜਾਂ ਇੱਥੋਂ ਦਾ ਮਤਲਬ ਬੈਂਟੋਨਾਈਟ, ਜਿਤਨੇ ਵੀ ਯਾਨੀ ਕਿ ਕੀਮਤੀ ਜਿਹੜੀ ਮਾਦਨੀਆਤ ਨੇ, ਉਹ ਸਾਰੀਆਂ ਤੁਹਾਨੂੰ ਇਹ ਜ਼ਿਲ੍ਹਾ ਖੁਸ਼ਾਬ ਪ੍ਰੋਵਾਈਡ ਕਰ ਰਿਹਾ। ਔਰ ਮੈਂ ਅਸੀਂ ਬੜਾ ਯਾਦ ਕਰਦੇ ਹਾਂ ਜਿਹੜੇ ਪਾਕਿਸਤਾਨ ਤੋਂ ਪਹਿਲੇ ਇੱਥੇ ਰਹਿੰਦੇ ਸਨ, ਸਿੱਖ ਤੇ ਹਿੰਦੂ ਚਲੇ ਗਏ, ਮਤਲਬ ਇਹ ਉਹਨਾਂ ਦੇ ਵਿੱਚ ਕੁਝ ਕੁਝ ਮੈਨੂੰ ਨਾਂ ਯਾਦ ਆ ਰਹੇ ਨੇ ਕਿ ਜਿਹੜੇ ਰਾਜ ਸਿੰਘ ਸੀ, ਇੱਕ 14 ਕਿਤਾਬਾਂ ਦਾ ਮੁਸੰਨਫ ਪੰਜਾਬੀ, ਪਹਿਲ ਦਾ ਰਹਿਣ ਵਾਲਾ, ਫਿਰ ਭਦਰਾੜ ਇੱਕ ਇਲਾਕਾ ਹੈ ਜੀ, ਉਸ ਤੋਂ ਬਾਅਦ ਅੰਗਾ ਦਾ ਇੱਕ ਤਹਿਸੀਲਦਾਰ ਸੀ ਜਿਹੜਾ ਪਾਕਿਸਤਾਨ ਬਣਨ ਤੋਂ ਪਹਿਲੇ, ਕਾਹਨ ਸਿੰਘ, ਸਰਦਾਰ ਕਾਹਨ ਸਿੰਘ, ਉਹਦਾ ਮਤਲਬ ਬੇਟਾ ਕੁਲਵੰਤ ਸਿੰਘ ਜਿਹੜਾ ਨੁਸ਼ਹਿਰਾ ਹਾਈ ਸਕੂਲ ਦੇ ਵਿੱਚ ਉਹਨੇ ਮੈਟ੍ਰਿਕ ਪਾਸ ਕੀਤਾ 1944 ਦੇ ਵਿੱਚ। ਤੇ ਸਾਰੀ ਇਹ ਸੂਣ ਬਰਾਦਰੀ ਸਾਰੀ ਜਿਹੜੀ ਨਾ ਇਹ ਅੰਬਾਲਾ ਸ਼ਿਫਟ ਹੋ ਗਈ, ਇੱਥੋਂ ਚਲੇ ਗਏ। ਲੇਕਿਨ ਸੁਣਨ ਦੇ ਵਿੱਚ ਇਹ ਆਉਂਦਾ ਹੈ ਕਿ ਉਹ ਲੋਕ ਆਪਣਾ ਅੱਜ ਵੀ ਆਪਣੀ ਸੂਣ ਦੀ ਬੋਲੀ ਯਾਦ, ਮੇਨ ਚੀਜ਼ ਰਹਿ ਗਈ ਡੋਡਾ ਖੁਸ਼ਾਬ ਦਾ, ਉਹ ਮੇਰੇ ਸ਼ੁਕਰ ਯਾਦ ਆ ਗਿਆ। ਇਹ ਬਣਾਉਣ ਵਾਲਾ ਕੌਣ ਸੀ ਜੀ? ਇਹ ਬਣਾਉਣ ਵਾਲਾ ਇੱਕ ਹਿੰਦੂ ਸੀ, ਹੰਸ ਰਾਜ ਵਿਗ। ਹੁਣ ਉਹਦੀ ਔਲਾਦ ਜਿਹੜੀ ਹੈ ਨਾ ਉਹ ਇੱਥੋਂ ਸ਼ਿਫਟ ਕਰ ਗਈ ਤੇ ਕੋਟਕਪੂਰੇ ਦੇ ਵਿੱਚ ਉਹ ਲੋਕ ਬੈਠੇ ਨੇ, ਰਾਇਲ ਡੋਡਾ ਹਾਊਸ ਬਣਾਉਣ ਵਾਲੇ, ਉਹਨਾਂ ਦਾ ਪਿਛੋਕੜ ਖੁਸ਼ਾਬ ਹੈ। 1912 ਦੇ ਵਿੱਚ ਇਹ ਡੋਡਾ ਉਹਨੇ ਬਣਾਇਆ ਸੀ, ਹੰਸ ਰਾਜ ਵਿਗ ਨੇ। 1886 ਦੇ ਵਿੱਚ ਜਨਮ ਹੋਇਆ ਰਾਜ, ਹੰਸ ਰਾਜ ਦਾ, ਵਿਗ ਦਾ, ਇੱਥੇ ਖੱਤਰੀ ਸੀ ਖੁਸ਼ਾਬ ਸ਼ਹਿਰ ਦੇ ਵਿੱਚ। ਉਹਦੀ ਵੇਖਾ ਵੇਖੀ ਫਿਰ ਬੜੇ ਹੋਰ ਲੋਕਾਂ ਨੇ ਵੀ ਡੋਡਾ ਬਣਾਉਣਾ ਸ਼ੁਰੂ ਕੀਤਾ। ਡੋਡਾ ਅਸਲ ਕੀ ਹੈ, ਜਿੰਨੀਆਂ ਤੁਸੀਂ ਮਿਠਾਈਆਂ ਖਾਂਦੇ ਹੋ ਜਾਂ ਜਿੰਨੇ ਹਲਵੇ ਬਣੇ, ਅਸ ਹਲਵਾ ਹੈ, ਹਲਵੇ ਜਿੰਨੇ ਵੀ ਹਲਵੇ ਤੁਸੀਂ ਖਾਂਦੇ ਹੋ ਨਾ, ਮਤਲਬ ਪਾਕਿਸਤਾਨ ਜਾਂ ਹਿੰਦੁਸਤਾਨ ਦੇ ਵਿੱਚ, ਉਹਨਾਂ ਦਾ ਜਿਹੜਾ ਬੇਸ ਹੁੰਦਾ ਸੂਜੀ ਹੁੰਦੀ ਹੈ, ਸੂਜੀ ਨਾਲ ਉਹ ਬਣਾਏ ਜਾਂਦੇ। ਲੇਕਿਨ ਡੋਡਾ ਜਿਹੜਾ ਐਸਾ ਹੈ ਕਿ ਜਿਹਦਾ ਬੇਸ ਕਣਕ ਹੈ, ਕਣਕ ਨੂੰ ਪਹਿਲੇ ਜਮਾ ਕੇ ਜ਼ਮੀਨ ਦੇ ਅੰਦਰ, ਨਹੀਂ ਜ਼ਮੀਨ ਦੇ ਬਾਹਰ ਜਮਾ ਕੇ, ਉਗਾ ਕੇ, ਫਿਰ ਉਹਨੂੰ ਸੁਕਾ ਕੇ, ਉਹਦਾ ਮੋਟਾ ਮੋਟਾ ਪਿਸਵਾ ਕੇ, ਉਹਦਾ ਫਿਰ ਉਹ ਆਟਾ ਬਣਾ ਕੇ, ਉਹਦਾ ਬੈਟਰ ਬਣਾ ਕੇ, ਉਹਦਾ ਜਾਣੀ ਕਿ ਇਨਗਰੀਡੀਐਂਟ ਮੇਨ ਉਹ ਹੁੰਦਾ, ਖੋਆ, ਦੁੱਧ, ਸਾਰੇ ਮਗਜ਼, ਯਾਨੀ ਕਿ ਦੁੱਧ ਨੂੰ ਇੱਕ ਵਾਰੀ ਦਹੀਂ ਪਾ ਕੇ ਉਹ ਫਾੜ ਦਿੰਦੇ ਨੇ, ਪਾੜ ਕੇ ਨਾ ਬਿਲਕੁਲ, ਫਿਰ ਦੁਬਾਰਾ ਫਿਰ ਉਹ ਦੁਬਾਰਾ ਬਣਾਉਂਦੇ ਨੇ ਤਾਂ ਕਿ ਉਸ ਸ਼ਕਲ ਦੇ ਵਿੱਚ ਉਹ ਦੁਬਾਰਾ ਆ ਜਾਂਦਾ ਡੋਡਾ ਜਿਹੜਾ ਤੁਸੀਂ ਦੇਖਦੇ ਹੋ। ਤੇ ਅੱਜ ਵੀ ਮਤਲਬ ਇਹ ਪਾਕਿਸਤਾਨ ਦੇ ਵਿੱਚ ਜਿਹੜਾ ਖੁਸ਼ਾਬ ਦੇ ਵਿੱਚ, ਹੁਣ ਜਿਹੜਾ ਘਰ ਨੇ, ਦੋ ਘਰ ਨੇ ਸਾਡੇ ਕੋਲ ਜਿਹੜੇ ਹੰਸ ਰਾਜ ਤੋਂ ਬਾਅਦ, ਅਮੀਨ, ਹਾਜੀ ਅਮੀਨ ਸਰੋਚੜ ਸਨੋਚੜਾ ਦਾ ਹੈ, ਫਿਰ ਅਮੀਨ ਅਨਵਰ ਸਨੋਚੜ, ਇਹ ਬਿਲਕੁਲ ਚੋਟੀਆਂ ਦੇ ਕਾਰੀਗਰ ਨੇ, ਔਰ ਇਹਨਾਂ ਨੇ ਉਹ ਸਾਂਭ ਸੰਭਾਲ ਕੀਤੀ ਹੈ, ਹੰਸ ਰਾਜ ਦੇ ਸ਼ਾਗਿਰਦ ਸਨ। ਤੇ ਇਸੇ ਤਰ੍ਹਾਂ ਮਤਲਬ ਉਹ ਸ਼ਕਲ ਜਿਹੜੀ ਹੈ ਅੱਜ ਮੌਜੂਦ ਹੈ, ਅੱਜ ਵੀ ਉਹਨਾਂ ਦੀ ਮਿਹਰਬਾਨੀ ਹੈ ਕਿ ਇੱਕ ਮਤਲਬ ਇਸੇ ਤਰ੍ਹਾਂ ਹਾਜੀ ਫਲਕ ਸ਼ੇਰ ਜਿਹੜੇ ਹੈ ਸਨ ਡੋਡਾ ਬਣਾਉਣ ਵਾਲੇ, ਉਹਨਾਂ ਦਾ ਵੀ ਡੋਡਾ ਬੜਾ ਮਸ਼ਹੂਰ ਹੈ ਬਿਲਕੁਲ। ਤੇ ਇਹ ਇਸ ਤੋਂ ਇਲਾਵਾ ਇੱਕ ਪਤੀਸਾ ਹੁੰਦਾ ਹੈ, ਪੀਲੇ ਰੰਗ ਦਾ ਪਤੀਸਾ, ਜਿਹੜੇ ਇੱਥੋਂ ਰਹਿ ਕੇ ਗਏ ਨੇ ਅੱਜ ਵੀ ਯਾਦ ਕਰਦੇ ਹੋਣਗੇ ਕਿ ਪਤੀਸਾ ਜਿਹੜਾ ਖੁਸ਼ਾਬ ਦਾ, ਇਹ ਵੀ ਇੱਕ ਬੜੀ ਖਾਸ ਸੁਗਾਤ ਹੈ, ਗੋਲ ਪਤੀਸਾ ਖੁਸ਼ਾਬ ਦਾ। ਤੇ ਫਿਰ ਮਤਲਬ ਜਿਹੜੇ ਲੋਕ ਗੀਤ ਨੇ ਉਹ ਮੈਂ ਜ਼ਿਕਰ ਕਰਦਾ ਜਾਵਾਂ। ਹੀਮੜੀ, ਹੀਮੜੀ ਇਹ ਬੜਾ ਹੀ ਖਾਸ ਸਪੈਸ਼ਲ ਲੋਕ ਗੀਤ ਹੈ ਸਾਡੇ ਇਸ ਇਲਾਕੇ ਦਾ, ਕਿਸੇ ਪੰਜਾਬ ਦੇ ਵਿੱਚ, ਕਿਸੇ ਜਗ੍ਹਾ ਤੇ, ਪੂਰੇ ਬਰਸਗੀਰ ਦੇ ਵਿੱਚ, ਤਾਂ ਦੋਵਾਂ ਪੰਜਾਬਾਂ ਦੇ ਵੀ ਇਹ ਹਿਮੜੀ ਹੈ ਹੀ ਨਹੀਂ। ਜਿਵੇਂ ਮਤਲਬ ਇਹ ਹੈ ਕਿ ਦੋ ਪਾਰਟੀਆਂ ਬਣ ਜਾਂਦੀਆਂ ਨੇ, ਮਾਹੀਏ ਡੋਲੇ, ਯਾਨੀ ਕਿ ਉਹ ਕਲੀਆਂ, ਯਾਨੀ ਕਿ ਮਾਹੀਏ ਦਾ ਪਹਿਲਾ ਹਿੱਸਾ ਜਿਹੜਾ ਹੁੰਦਾ ਨਾ, ਉਸ ਕੱਲੀ ਕਹਿੰਦੇ, ਕੱਲੀ ਚਾਹ, ਕੱਲੀ ਚਾਹਣਾ, ਯਾਨੀ ਕਿ ਮਾਹੀਏ ਦਾ ਮੁੱਢ ਲਾਉਣਾ। ਫਿਰ ਮਾਹੀਏ ਜਿਹੜੇ ਨੇ ਇਹ ਮਤਲਬ ਵਤਨ ਦੇ ਹਵਾਲੇ ਨਾਲ, ਲਾਮ ਦੇ ਹਵਾਲੇ ਨਾਲ, ਯਾਨੀ ਕਿ ਕੋਈ ਵੀ ਇਹਨਾਂ ਦਾ ਜਿਹੜਾ ਮੌਜੂ ਹੈ ਨਾ, ਉਹ ਬੜੇ ਬੇਸ਼ੁਮਾਰ, ਬਹੁਤ ਵਸੀ ਮੌਜੂ ਨੇ। ਹਿਮੜੀ ਸਾਡਾ ਜਿਹੜਾ ਰਾਜ ਇੱਥੋਂ ਦਾ ਉਹ ਹੈ ਕਿ ਮਤਲਬ ਇੱਕ ਪਾਰਟੀ ਸ਼ੁਰੂ ਕਰੇਗੀ, ਇੱਕ ਮਾਹੀਆ ਕਹੇਗੀ ਜਾਂ ਇੱਕ ਬੋਲ ਕਹੇਗੀ, ਟੀਪ ਦਾ ਮਿਸਰਾ, ਫਿਰ ਦੂਸਰੀ ਜਿਹੜੀ ਪਾਰਟੀ ਆਹਮਣੇ ਸਾਹਮਣੇ ਬਹਿ ਕੇ ਢੋਲ ਲੈ ਕੇ, ਥਾਲੀਆਂ ਲੈ ਕੇ ਬੈਠੇ ਹੁੰਦੇ ਨੇ, ਮੁਕਾਬਲਾ ਹੁੰਦਾ ਜਿਹੜੇ, ਯਾਨੀ ਇਹ ਸਮਝ ਲਓ ਜਿਸ ਤਰ੍ਹਾਂ ਬੈਤਬਾਜ਼ੀ ਨਹੀਂ ਆਉਂਦੀ ਅੱਜ ਕੱਲ੍ਹ, ਬੈਤਬਾਜ਼ੀ, ਇਹ ਸਾਡਾ ਇਹ ਮਾਹੀਆਂ ਦੀ ਢੋਲਿਆਂ ਦੀ ਬੈਤਬਾਜ਼ੀ ਹੈ, ਇਹ ਸਮਝ ਲਓ, ਗਾ ਕੇ ਵਜਾ ਕੇ ਬਿਲਕੁਲ। ਤੇ ਉਸ ਤਰ੍ਹਾਂ
ਲੋਕ ਨਾਚ ਫਿਰ ਸਾਡਾ ਗਰੀਸ ਹੈ ਜਿਹਨੂੰ ਦੋਵੇਂ ਇਲਾਕਿਆਂ ਤੁਸੀਂ ਝੂਮਰ ਕਹਿੰਦੇ ਹੋ, ਇਹ ਬਹੁਤ ਸ਼ਾਨਦਾਰ, ਇਹਦਾ ਕੋਈ ਜੋੜ ਨਹੀਂ ਇਸ ਦਾ। ਫਿਰ ਬੱਚਿਆਂ ਦੇ ਗੀਤ ਨੇ ਜਿਹੜੇ, ਯਾਨੀ ਕਿ ਐਸੇ ਗੀਤ ਨੇ ਕਿ ਜਿਹੜੇ ਬੱਚੇ ਖੇਡਦੇ ਵੀ ਨੇ ਗਾਉਂਦੇ ਵੀ ਨੇ, ਉਹ ਬਹੁਤ ਸਾਰੇ ਗੀਤ ਨੇ। ਮਤਲਬ ਇੱਕ ਸਾਡਾ ਗੀਤ ਪੁਰਾਣਾ ਖੇਡ ਹੈ ਹੀਬਲੋ, ਹੀਬਲੋ ਜਿਹਦਾ ਜ਼ਿਕਰ ਵਰਸ਼ਾ ਨੇ ਵੀ ਕੀਤਾ ਹੀਰ ਦੇ ਵਿੱਚ, ਪਾਣੀ ਦੀਆਂ ਖੇਡਾਂ ਜਿਵੇਂ ਪਾਣੀ ਵਿੱਚ ਬੱਚੇ ਇੱਕ ਦੂਜੇ ਤੇ ਪਾਣੀ ਸੁੱਟਦੇ ਨੇ, ਉਹ ਫਿਰ ਨਾਲ ਗਾਣੇ ਗਾਉਂਦੇ ਨੇ ਕਿ ਉਹ ਜਿਹੜੇ ਮਖਸੂਸ ਗਾਣੇ ਨੇ, ਅੰਬ ਛੂ ਨੀ ਅੰਬ ਛੂ, ਅੰਬ ਛੂ ਨੀ ਅੰਬ ਛੂ, ਕਾਲਾ ਬਦਾਮ ਛੂ, ਹੀਬਲੋ ਹੀਬਲੋ ਹੀਬਲੋ। ਮਤਲਬ ਇਸ ਤਰ੍ਹਾਂ ਦੇ ਬੜੇ ਖੂਬਸੂਰਤ ਗੀਤ ਨੇ ਜਿਨ੍ਹਾਂ ਦਾ ਮਤਲਬ ਕੋਈ ਜੋੜ ਨਹੀਂ ਹੈ, ਤੇ ਅਸੀਂ ਮਤਲਬ ਬੜੇ ਖੁਸ਼ਕਿਸਮਤ ਆ ਕਿ ਜਿਹੜੇ, ਬਲਕਿ ਮੈਂ ਤੇ ਆਪਣੇ ਆਪ ਨੂੰ ਅੱਲਾ ਨੇ ਮੇਰੇ ਜ਼ਿੰਮੇ ਕੰਮ ਲਾਇਆ ਕਿ ਖੁਸ਼ਾਬ ਦੀ ਜਿਹੜੀ ਹੈ ਕਲਚਰ ਹੈ, ਤਾਰੀਖ ਹੈ, ਸਕਾਫਤ ਹੈ, ਮੈਂ ਲੋਕਾਂ ਵਾਸਤੇ ਆਮ ਕਰ ਦਿੱਤੀ ਹੈ। ਮੈਂ ਮੇਰਾ ਜਿਹੜਾ ਇਲਮ ਹੈ ਹਰ ਬੰਦੇ ਵਾਸਤੇ ਬਿਲਕੁਲ ਫਾਇਦਾ ਉਠਾ ਰਹੇ ਨੇ। ਲੋਕ ਜਿਹੜੇ ਐਮ ਫਿਲ ਕਰ ਰਹੇ ਨੇ, ਜਿਹੜੇ ਸੀ ਐਸ ਐਸ ਕਰਦੇ ਨੇ ਖੁਸ਼ਾਬ ਦੇ ਬਾਰੇ ਚ, ਉਹ ਜਾ ਕੇ ਮਤਲਬ ਇਸ ਮੇਰੀ ਕਿਤਾਬ ਜਿਹੜੀ ਆਈ ਹੈ, ਦੋ ਦਫ਼ਾ ਛਪ ਚੁੱਕੀ ਹੈ, ਪੰਜਾਬੀ ਅਦਬੀ ਬੋਰਡ ਨੇ ਛਾਇਆ ਕੀਤੀ ਹੈ, ਜ਼ਿਲ੍ਹਾ ਖੁਸ਼ਾਬ ਦੀ ਪਹਿਲੀ ਕਿਤਾਬ ਹੈ। ਔਰ ਇਸ ਕਦਰ ਇਹ ਇੱਥੋਂ ਦੇ ਬੱਚੇ, ਜਵਾਨ, ਨਵੀਂ ਨਸਲ ਫਾਇਦਾ ਉਠਾ ਰਹੇ ਨੇ ਕਿ ਉਹ ਫਿਰ, ਯਾਨੀ ਕਿ ਇਹ ਕਿਸਮ ਦਾ ਮੈਂ ਸਮਝਦਾ ਵੀ ਸਦਕਾ ਜਾਰੀ ਹੈ, ਤੇ ਅੱਲਾ ਨੇ ਮੈਨੂੰ ਹਿੰਮਤ ਦਿੱਤੀ ਹੈ, ਮੈਨੂੰ ਇਹ ਥੋੜ੍ਹਾ ਬਹੁਤ ਜੋ ਇਲਮ ਅਤਾ ਕੀਤਾ ਹੈ, ਮੈਂ ਉਹਦਾ ਸ਼ੁਕਰ ਗੁਜ਼ਾਰ ਹਾਂ। ਤੇ ਮੈਂ ਇੱਕ ਵਾਰੀ ਮਤਲਬ ਜਿਹੜਾ ਨਾ ਫਿਰ ਮੇਰੇ ਜ਼ਿਹਨ 'ਚ ਆ ਰਿਹਾ ਵੀ ਮੇਰੇ ਆਰ ਦੇ ਪਾਰ ਦੇ ਜਿੱਥੇ ਜਿੱਥੇ ਯੂਰਪ ਦੇ ਵਿੱਚ, ਅਮਰੀਕਾ ਦੇ ਵਿੱਚ ਸਾਡੇ ਖੁਸ਼ਾਬੀ ਬੈਠੇ ਨੇ, ਉਹ ਸਾਡੇ ਨਾਲ ਰਾਬਤਾ ਕਰਨ ਕਿ ਜਿਨ੍ਹਾਂ ਦੇ ਵੱਡੇ ਖੁਸ਼ਾਬ ਤੋਂ ਗਏ ਨੇ, ਕਿੱਥੋਂ ਕਿੱਥੋਂ ਗਏ ਨੇ, ਕਮ ਸੇ ਕਮ ਉਹ ਸਾਡੇ ਨਾਲ ਆਪਣੀਆਂ ਯਾਦਾਂ ਸਾਂਝੀਆਂ ਕਰਨ ਕਿ ਸਾਨੂੰ ਆਪਣੀ ਬੋਲੀ, ਸਾਡੇ ਨਾਲ ਆਪਣੀ ਬੋਲੀ ਵਿੱਚ ਗੱਲਾਂ ਕਰਨ, ਕਿ ਸਾਨੂੰ ਪਤਾ ਲੱਗੇ ਵੀ ਸਾਡੇ ਜਿਹੜੇ ਪਾਕਿਸਤਾਨ ਬਣਨ ਤੋਂ ਪਹਿਲੇ ਖੁਸ਼ਾਬੀਆਂ ਉਹ ਕਿੱਥੇ ਗਏ। ਤੇ ਅਸੀਂ ਕੁਝ ਨਾ ਕੁਝ ਸਰਚ ਕਰਕੇ ਰਿਸਰਚ ਕਰਕੇ ਆਪਣੇ ਉਹਨਾਂ ਲੋਕਾਂ ਨੂੰ ਮਤਲਬ ਕੋਈ ਦੇਖਿਆ ਦੱਸਿਆ ਕਿ ਜਿਹੜੇ ਆ ਜਾਂਦੇ ਨੇ ਮੀਡੀਆ ਤੇ ਜਾਂ ਨੈਟ ਤੇ ਆ ਜਾਂਦੇ ਨੇ ਕਿ ਅਸੀਂ ਸਾਡੇ ਵੱਡੇ ਖੁਸ਼ਾਬ ਹੀ ਰਹਿ ਕੇ ਗਏ, ਜਾਂ ਉਹਨਾਂ ਨੇ ਫਲਾਣੀ ਗਲੀ ਚ ਰਹਿੰਦੇ ਸਨ, ਉੱਥੇ ਰਹਿੰਦੇ ਸਨ। जी सर, जी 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 मेरी बिस्मिल्लाह। हाँ जी आवाज आ रही मेरी सर? हाँ जी, आवाज आ रही भाईजान, तोहिद चट्टा साहब, क्या बात है जनाब। हाँ जी सर, अज ते बड़ा कमाल हो गया सी, सारे दोस्त इधर जिले ने वो गलबात नाल कर रहे ने। खासकर मैं इतने जिक्र करांगा साडे बहुत ही सीनियर हिस्टोरियन प्रोफेसर डॉक्टर समीना अवान साहबा साडे नाल इधर मौजूद ने, मुसलसल लिख भी रहे ने, और तुहाडा बड़ा उन्होंने शुक्रिया भी अदा किया है। उन्होंने हडाली के बारे च पूछा सी, दूजा उन्होंने पूछा सी कि जिले इत्थे दे लोग, जिले इत्थे दे गुलूकार ने, उन्हां दे बारे भी थोड़ा जिहा सानू दसो। जी गुलकार, मैं दस, हाँ जी दस, जी जी सर, गुलकार इत्थे दे है ने जी, मशहूर उस्ताद नजर हुसैन ढोकड़ी, ऐसा क्लासिकल गुलकार ढोकड़ी, एक साडा पिंड है, मतलब इत्थे इस इलाके दे विच, यानी कैदाबाद तहसील दे विच, गुंजियाल बंदियाल ए इलाके जिहड़े उतरा वगैरह, उत्थे ये नाल ढोकड़ी पिंड भी है जिहड़ा पहले खुशाब दे विच सी, लेकिन हुणे फिर तहसील कैदाबाद दे विच। उत्थों दे उस्ताद गुलूकार नजर हुसैन ढोकड़ी, इन्हां दे पिछोकड़े दसा कि गुलाम अली, मैदी हसन, बड़े बड़े जिहड़े तुहाडे नामी ग्रामी सिंगर ने, वो इन्हां दे शागिर्द। फिर उस तो बाद एक इन्हां इत्थे दा जिहड़ा है जी, अजकल जिहड़े है ने आबद कंवल, ये गुलूकार है, अजहर हुसैन खुशाबी है, मोहम्मद हुसैन बंदियाल है, ये ऐसे लोग ने जिन्हां ने जिहड़े अपने मतलब मसूद खुशाबी है, अजहर अबा मतलब ये मैं दस चुका बई अजहर खुशाबी, फिर एक है सी खुशी मोहम्मद खुशाबी, ये जिहड़े ने ना भाई अपने विरसे दी सांभ कर रहे, अपनी बोली दी, शाहपुरी बोली दी सांभ कर रहे, बेतहाशा, यानी कि साडे एक शाहपुर दा शायर है अरशद साहिल, बिल्कुल दरिया पार करके शहर है साडा जी शाहपुर शहर, उत्थों दा साडा शायर है, बड़ा प्यारा दोस्त अरशद साहिल,
भाई उसके गीता ने कमाल कर दिता है भाई। वो जरा नदीम अब्बास ने गाना नहीं गाया जी, वो डोला सानू प्यार दे नशा तला के, ये जितने इस तरह के गीत ने। और जुलम की गल है भी उस शायर का नाम ही कौन नहीं लैंदा यार, देखो जाति वाली गल है, मतलब बहुत ही खूबसूरत और तखलीककार है जी। इस तरह मतलब ये दा जड़े है ने साढ़े सामने आ रहे। जी ते सर साढ़े नाल तुहाडे लैक्चर दे दौरान महमूद अवान साहब भी नाल नाल तुहाडे गल्लां बातां नूं शेयर कर रहे सन, आप भी दस रहे सन। उहनां दा ओह वी अज साढ़े नाल सन, होर भी बहुत सारे दोस्त। अज दा एक बहुत ही खूबसूरत लैक्चर सर असीं तुहाडे कोलों जिहड़ा ना बहुत ज्यादा सानूं पता लगा, अज बड़ी इनफॉर्मेशन मिली, खासकर बाहर बैठे हुए लोगों दे, लोग जिन्हां ने म्यूजिक दियां वक्खो वक्ख सिनफां भी तुहाडे कोलों समझियां। मैं तारफ के दौरान दोस्तों ने दसिया सी कि तुसी एक शायर भी हो, ते आखिर ते कुछ तुसी अपना कलाम जेला ना अगर तुसी सानू सुना दियो, अनायत करो, ते बड़ी मेहरबानी होएगी। बड़ी मेहरबानी ना, मैं मतलब मौका मिल गया मैनू कलाम सुनाण दा। ये मैं तुहानूं दस देवां कि मैं मुशायरे दे वी ना तरन्नम दे नाल पढ़दा, तरन्नम दे नाल ही मैं दो चार लाइनां तुहानूं जी, असी काफी। जनाब जरूर जरूर। खबरे मैनू की हो जांदा, जां वेखां ए मिट्टी, तन मन मेरा मिट्टियो मिट्टी, मेरा ना ए मिट्टी। मैं अजला तो तन ते खाकी चोला पाया होया, मैं अजला तो तन ते खाकी चोला पाया होया, मेरा खेश कबीला मिट्टी, मेरी माँ मिट्टी। आसमाना दी बारी खुली, किन मिण आईयां कणियां, पैरां दे विच झांझर बन के नचदी तां ए मिट्टी। खबरे मैनू की हो जांदा, जां वेखां ए मिट्टी, तन मन मेरा मिट्टियो मिट्टी, मेरा ना ये मिट्टी। वाह जी वाह सर, बहुत खूब, बहुत जबरदस्त। ते एक कलाम अगर तुसी सानू होर अनायत कर दियो ते बड़ा मजा आएगा सर। बहुत सारे दोस्तों ने कह के जी एक कलाम सानू होर सुन। लो जी ए जड़ा है ना जी, एक ए भी काफी है, थोड़ी नजर कर देना जी। चट्ठा साहब, वेख के तेरा सोना मुखड़ा पत्थर हो जावा, तू जे मेरे दर्द नू जाने बेहतर हो जावा, तू जे मेरे दर्द नू जाने बेहतर हो जावा, तेरे पैरां दे विच आके झांझर हो जावा, ते लुकण मिट्टी दा
उठर हो जावां ते सूरज तेरे नाल खलारां डीगर हो जावां ते उमरां तेरे नाल गुजारां बेघर हो जावां। आखरी तू जे मेरे वेड़े आवे शक्कर हो जावां, तू जे मेरे वेड़े आवे शक्कर हो जावां, वेख के तेरा सोना मुखड़ा पत्थर हो जावां। शुक्रिया जी। वाह सर जी वाह, कमाल, तुसी बहुत बहुत ही मजा आया सर, वाह जी वाह। ते सर अज दे इस प्रोग्राम वास्ते असी तुहाडे बहुत मशकूर हाँ, ते किताब भी दोस्त जिले लेना चाहन देखना चाहन, जिला खुशाब सजादे पाकिस्तान पंजाबी अदबी बोर्ड तो छाया हो गई, दूसरा एडिशन भी यदा छाया हो गया, ते तुसी इन्हू वेख लेना। ते सर अज दे इस प्रोग्राम वास्ते, अज सानू टाइम देने वास्ते जनाब दा बहुत बहुत शुक्रिया, बहुत नवाजिश सर। सर बड़ी मेहरबानी, अल्लाह खुश रहो, आबाद रहो जी, सारे बेलियां मित्रां नू आरदियां पारदियां नू मेरी तरफ प्यार मोहब्बत ओके दिल सर नू दुआवां जी, सर याद, सर बहुत शुक्रिया सर रब राखा जी। जी, सारे दोस्तों का बहुत शुक्रिया, साढ़े नाल अज सर इम्तियाज हुसैन इम्तियाज साहब मौजूद सन। मैं समझना कि साड़ी हिस्ट्री जली साड़ी सिटी एज इट वॉज दी जली सीरीज चली, उहदे विच इक बहुत ही खूबसूरत लैक्चर का इजाफा जिला अज होया, और खुशाब के हवाले नाल बहुत डिटेल और बहुत खूबसूरत अंदाज दे विच असी उन्हां दे कोलों अज दी सारी गलबात सुनी। और उस तो बाद फिर उन्हां दी शायरी और जिस तरह उन्होंने खूबसूरत गा के सुनाई और लाजवाब सी, सारे दोस्त अपने कमेंट दे राही ए गलबात अपनी सांझी करन जो उन्होंने अज महसूस किया इस पूरे लैक्चर दे विच, ते मैं सर नूं रिक्वेस्ट करांगा, मेरे बैक स्टेज ते वो सुन रहे होंगे कि सर मैं रिक्वेस्ट करांगा कि तुसी अज दी जिहड़ी फेसबुक दी इस लाइव जिहड़ा चलिया उहदे नीचे जिहड़े कमेंट ने लोकां ने जिहड़ा थल्ले आके लिखिया है वो जरूर एक दफा पढ़न, और वो अगर किसी गलबात दे हवाले नाल उन्होंने रिप्लाई भी करना चाहन ते जरूर करन। बहुत सीनियर लोगों ने अज बहुत खूबसूरत लिखिया और अज उन्होंने बड़ा खूबसूरत जिहड़ा ना उन्होंने महसूस किया कि उन्होंने एक बहुत आलीशान शहर के हवाले नाल एक बहुत ही खूबसूरत इनफॉरमेशन का अज जिहड़ा ना एक इजाफा होया साडे इस आरकाइव दे विच। बहुत बहुत शुक्रिया सारे दोस्तों ने वेखण, साडे वेखण वाले सारे दोस्तों का, असीं इसे तरह ही कोशिश करांगे कि अपनी हिस्टरी लैक्चर सीरीज दे राही और सिटी एज इट वॉज दे राही और बुक ऑफ द वीक दे रही जिन्नी हो सके असी कोशिश करके अपने पंजाब दे जिहड़े आर्काइव ने डिजिटल आर्काइव ने उन्हां नूं अपनी बोली पंजाबी बोली दे विच असी उन्हां नूं सेव कर सकीए, उन्हां नूं महफूज कर सकीए, और नाल दी नाल जिहड़ी असी बार बार गल करने हां कि असी वो तारीख जिहड़ी लोकां दी तारीख है उहनूं इकट्ठा कर सकीए, जिहड़ी आम लोकां दी तारीख है जिहड़ी लोकां ने बनाई है और उन्हां ते हंडी वरती है उहनूं इकट्ठा कर सकीए, और एक डॉक्यूमेंट एक डिजिटल आर्काइव बना सकीए कि जिहड़ी बार बार गल हुंदी है कि कित्थे महफूज है किस तरह है वो एक हिस्ट्री का आर्काइव बने और वो रेफरेंस उहदा दिता जाए। मैं अपने जिहड़े दोस्तां नूं सुनने वाले ने अज मैं इम्तियाज हुसैन इम्तियाज साहब दे इस लैक्चर तो बाद जरूर कहांगा, खासकर चढ़दे बन्ने दे और बाहर दे जिहड़े लोग ने कि जिस तरह सर दा काम है शहरां दे हवाले नाल अज दे इस लैक्चर दे रेफरेंस दिते जाण, उहनां दी किताब दे रेफरेंस दिते जाण ताकि जिहड़ा एक खूबसूरत जिहड़ी चीज़ है ना साडे सामने आ सके साडे शहरां दे हवाले नाल। अज दे इसी रिक्वेस्ट दे नाल मैं दोस्तां तों इजाजत चाहांगा, मिलांगे अगली गलबात दे नाल, राम राम।